ਪੰਜਾਬੀ ਰੇਡੀਓ USA ਸੁਣ ਰਹੇ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜੀ ਆਇਆਂ ਨੂੰ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰੋਤਿਓ, ਮੈਂ ਰਾਜਕਮੀਰ ਸਿੰਘ ਅੱਜ ਦਾ ਜਿਹੜਾ ਇਹ ਵਿਸ਼ੇਸ਼ ਪ੍ਰੋਗਰਾਮ ਗੱਲਬਾਤ ਲੈ ਕੇ ਹਾਜ਼ਰ ਹੋ ਚੁੱਕਾ ਹਾਂ। ਆਪਾਂ ਬੀਤੇ ਦਿਨਾਂ ਦੇ ਵਿੱਚ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਖਾਸ ਕਰਕੇ ਇੱਕ ਖਾਸ ਕਮਿਊਨਿਟੀ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਚਾਹੇ ਉਹ ਇੱਥੇ ਨੇ, ਅਮਰੀਕਾ 'ਚ ਨੇ, ਕੈਨੇਡਾ 'ਚ ਨੇ, ਜਾਂ ਈਵਨ ਉੱਥੇ ਵੀ ਆ। ਜਿਹੜਾ ਕੋਈ ਵੀ ਹੱਕਾਂ ਦੀ ਗੱਲ ਕਰਦਾ ਸੀ, ਜਸਟਿਸ ਦੀ ਗੱਲ ਕਰਦਾ ਸੀ, ਉਹਨਾਂ ਨੂੰ ਟਾਰਗੇਟ ਬਣਾਇਆ ਗਿਆ। ਇਸੇ ਦਰਮਿਆਨ ਕੈਨੇਡਾ ਤੋਂ ਰਮਨੀਕ ਔਰ ਜੋਹਲ, ਜਿਹੜੇ ਕਿ ਪ੍ਰੈਸ ਪ੍ਰੋਗਰੈਸ ਦੇ ਨਾਲ ਕੰਮ ਕਰਦੇ ਆ, ਉਹਨਾਂ ਨੇ ਇੱਕ ਰਿਪੋਰਟ ਪੇਸ਼ ਕੀਤੀ। ਇਹ ਕੈਨੇਡਾ ਤੋਂ ਨੇ ਅਤੇ ਇਹਨਾਂ ਨੇ ਰਿਪੋਰਟ ਪੇਸ਼ ਕੀਤੀ ਵੀ ਕਿਸ ਤਰੀਕੇ ਦੇ ਨਾਲ ਜਿਹੜੀ ਇੱਕ ਹੇਟਫੁਲ ਮਿਸਇਨਫੋਰਮੇਸ਼ਨ ਸਿੱਖਾਂ ਪ੍ਰਤੀ ਜਿਹੜੀ ਆ ਉਹ ਦੁਨੀਆ ਭਰ ਦੇ ਵਿੱਚ ਫੈਲਾਈ ਜਾ ਰਹੀ ਆ। ਉਸ ਦੇ ਉੱਤੇ ਉਹਨਾਂ ਨੇ ਬੜੀ ਰਿਸਰਚ ਦੇ ਨਾਲ ਗੱਲਬਾਤ ਜਿਹੜੀ ਉਹ ਕੀਤੀ ਹੈ, ਅਤੇ ਅੱਜ ਆਪਾਂ ਉਹਨਾਂ ਦੇ ਨਾਲ ਹੀ ਗੱਲਬਾਤ ਕਰਾਂਗੇ। ਮੌਕਾ ਮਿਲਿਆ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਰਮਨੀਕ ਜੋਹਲ ਜੀ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਰਮਨੀਕ, ਬਿਫੋਰ ਵੀ ਗੋ ਫਰਦਰ ਤੁਹਾਡੀ ਇਸ ਆਰਟੀਕਲ ਦੇ ਵੱਲ ਨੂੰ, ਜੇ ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਸਾਡੇ ਜਿਹੜੇ ਸੁਣਨ ਵਾਲੇ ਆ, ਦੇਖਣ ਵਾਲੇ ਸਰੋਤੇ ਦਰਸ਼ਕ ਆ, ਉਹਨਾਂ ਨੂੰ ਥੋੜ੍ਹਾ ਦੱਸੋ। ਹਾਂਜੀ, ਮੈਂ ਪ੍ਰੈਸ ਪ੍ਰੋਗਰੈਸ ਦਾ ਨਾਲ ਕੰਮ ਕਰਦੀ ਹਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਸੋ ਜਿਹੜੀ ਵੀ ਸਟੋਰੀ BC ਦੇ ਬਾਰੇ, ਕੈਨੇਡਾ ਦੇ ਬਾਰੇ ਮੈਂ ਉਹੀ ਕਰਦੀ ਹਾਂ, ਪਰ ਮੈਂ ਉਹਨਾਂ ਦੀ ਇਕੱਲੀ ਇੱਕ ਸਿੱਖ ਪੰਜਾਬੀ ਰਿਪੋਰਟਰ ਆ। ਸੋ ਸਾਡੀ ਆਡੀਅנס ਕੈਨੇਡੀਅਨ ਆ, ਸੋ ਇੰਗਲਿਸ਼ ਪਬਲੀਕੇਸ਼ਨ ਹੈਗੀ ਆ, ਪਰ ਹਲੇ ਵੀ ਕੈਨੇਡਾ ਦੇ ਵਿੱਚ ਕਾਫੀ ਸਿੱਖ ਪਾਪੂਲੇਸ਼ਨ ਹੈਗੀ ਆ। ਸੋ ਮੈਨੂੰ ਲੱਗਿਆ ਸੀ ਕਿ ਇਹ ਸਟੋਰੀ ਜਿਹੜੀ ਆ ਬਹੁਤ ਇੰਪੋਰਟੈਂਟ ਆ ਕਰਕੇ ਸਾਰੇ ਜਿਹੜੇ ਕੈਨੇਡੀਅਨ ਸਿੱਖ ਪਾਪੂਲੇਸ਼ਨ ਹੈਗੀ ਆ, ਨਾਟ ਜਸਟ ਇਨ ਕੈਨੇਡਾ ਪਰ ਸਾਰੇ ਕਿਤੇ, ਉਹਨਾਂ ਲਈ ਇਹ ਸਟੋਰੀ ਬਹੁਤ ਇੰਪੋਰਟੈਂਟ ਸੀਗੀ। ਸੋ ਮੈਂ ਕਿਹਾ ਜਿਹੜਾ ਵੀ ਸਟੋਰੀ ਸਾਨੂੰ ਪਤਾ ਆ, ਜਿਹੜੇ ਸਿੱਖ ਲੋਕਾਂ ਕੋਲ ਸਾਡੀ ਐਕਸਪੀਰੀਅੰਸ ਵੀ ਹੈਗੀ ਆ, ਲਿਵਡ ਐਕਸਪੀਰੀਅੰਸ, ਜੇ ਅਸੀਂ ਆਨਲਾਈਨ ਵੀ ਦੇਖਦੇ ਹਾਂ, ਮੈਂ ਕਿਹਾ ਸਾਡੀ ਰਿਸਪੌਂਸਿਬਿਲਿਟੀ ਹੈਗੀ ਆ ਕਿ ਅਸੀਂ ਇਹ ਥੋੜਾ ਪੂਰੀ ਕੰਟਰੀ ਨੂੰ ਦਿਖਾ ਸਕਦੇ ਹਾਂ ਕਿ ਇਹ ਹੁੰਦਾ ਆ ਸਾਡੀ ਕਮਿਊਨਿਟੀ ਦੇ ਨਾਲ। ਜੀ ਬਿਲਕੁਲ। ਸੋ ਰਮਨੀਕ ਜੋਹਲ ਤੇ ਮੈਂ ਤੇ ਅੰਗਦ ਸਿੰਘ ਇੱਕ ਵਾਰੀ ਅਸੀਂ ਜਕਾਰਾ ਵਾਲਿਆਂ ਦੇ ਨਾਲ ਇਕੱਠੇ ਹੋ ਕੇ ਜਿਹੜੀ ਪ੍ਰੈਸ ਨੂੰ ਲੈ ਕੇ ਰਿਲੇਟਡ ਜਰਨਲਿਜ਼ਮ, ਜਿਹੜੇ ਪੰਜਾਬੀ ਜਰਨਲਿਜ਼ਮ, ਸਿੱਖ ਜਰਨਲਿਜ਼ਮ ਨੂੰ ਲੈ ਕੇ ਵੀ ਗੱਲਬਾਤ ਕੀਤੀ ਸੀ। ਸੋ ਅੱਜ ਕਾਫੀ ਚਿਰਾਂ ਬਾਅਦ ਇਹਨਾਂ ਦੇ ਨਾਲ ਦੁਬਾਰਾ ਗੱਲਬਾਤ ਕਰਨ ਦਾ ਮੌਕਾ ਮਿਲਿਆ ਆ। ਬਸ ਇਸ ਦਰਮਿਆਨ ਰਮਨੀਕ ਹੋਣਾ ਨੇ ਕਾਫੀ ਹੋਰ ਜਿਹੜੀਆਂ ਸਟੋਰੀਜ਼ ਕੀਤੀਆਂ ਆ। ਸੋ ਰਮਨੀਕ, ਜੇ ਆਪਾਂ ਹੁਣ ਸਟੋਰੀ ਵੱਲ ਨੂੰ ਜਿਹੜਾ ਉਹ ਆਈਏ, ਜੋ ਇਸ ਟਾਈਮ ਚਰਚਾ ਜਿਹੜੀ ਉਹ ਚੱਲ ਰਹੀ ਆ, ਜਿੱਦਾਂ ਤੁਸੀਂ ਕਿਹਾ ਵੀ ਬੜੀ ਇੰਪੋਰਟੈਂਟ ਸੀਗੀ, ਤੁਹਾਨੂੰ ਕਿਉਂ ਲੱਗਾ ਵੀ ਇਹ ਤੁਹਾਨੂੰ ਜਿਹੜੀ ਇਹ ਸਟੋਰੀ ਆ ਇੰਪੋਰਟੈਂਟ ਆ, ਕਰਨੀ ਚਾਹੀਦੀ ਇਸ ਸਮੇਂ ਦੇ ਉੱਤੇ, ਜਿਹੜੀ ਇਹ ਸਟੋਰੀ ਦੇ ਵਿੱਚ ਰਿਸਰਚ ਤੁਹਾਨੂੰ ਇਹ ਕਰਨੀ ਚਾਹੀਦੀ ਹੈ? ਪਹਿਲੀ ਵਾਰੀ ਨਹੀਂ ਹੋਇਆ ਇਹ ਜਿਹੜਾ ਮਿਸਇਨਫੋਰਮੇਸ਼ਨ ਸਿੱਖ ਲੋਕਾਂ ਦੇ ਕੈਨੇਡਾ ਦੇ ਵਿੱਚ ਪਹਿਲਾ ਵਾਰੀ ਨਹੀਂ ਹੋਇਆ, ਪਰ ਹੋਰ ਕਿਤੇ ਜਗ੍ਹਾ ਵੀ ਸਿੱਖ ਦੇ ਬਾਰੇ, ਕਮਿਊਨਿਟੀ ਦੇ ਬਾਰੇ ਇਹ ਜਿਹੜੀ ਇਨਫੋਰਮੇਸ਼ਨ ਕਹਿੰਦੇ ਆ ਕਿ ਸਿੱਖ ਲੋਕਾਂ ਟੈਰਰਿਸਟ ਹੈਗੇ ਆ ਔਰ ਐਕਸਟ੍ਰੀਮਿਸਟ ਹੈਗੇ ਆ। ਇਹ ਪਹਿਲੀ ਵਾਰੀ ਇਹ ਗੱਲ ਨਹੀਂ ਨਿਕਲ। ਜਿਹੜੇ ਹਿੰਦੂਤਵਾ ਨੈਸ਼ਨਲਿਸਟ ਹੈਗੇ ਨੇ, ਉਹਨਾਂ ਦੀ ਮੋਟਿਵ ਹੈਗੀ ਆ ਕਿ ਸਿੱਖ ਲੋਕਾਂ ਦੇ ਇਨਫੋਰਮੇਸ਼ਨ ਸਪਰੈਡ ਕਰਨਾ ਕਰਕੇ ਉਹਦੀ ਪੋਜੀਸ਼ਨ ਥ੍ਰੈਟ ਹੈਗੀ ਆ ਸਿੱਖ ਲੋਕਾਂ ਕੋਲ। ਸੋ ਜਦੋਂ ਮੈਂ ਆਨਲਾਈਨ ਪੜ੍ਹਦੀ ਸੀ ਕਿ ਇੱਕ ਜਿਹੜੀ ਸਟੈਬਿੰਗ ਹੋਈ ਸੀ ਇੱਥੇ ਵੈਂਕੂਵਰ ਵਿੱਚ, ਇੱਕ ਆਦਮੀ ਨੇ ਨਾਈਫ ਮਾਰਿਆ ਸੀ, ਉਹਦਾ ਪੰਜਾਬੀ ਸਿੱਖ ਨਾਂ ਸੀਗਾ ਜਿਹੜਾ ਸੈਕਟ ਸੀ, ਪਰ ਮੈਂ ਆਖਦੀ ਸੀ ਕਿ ਇੰਡੀਅਨ ਵਿੱਚ ਉਹ ਕਹਿੰਦੇ ਸੀ ਕਿ ਇਹ ਰਿਲੀਜਨ ਨਾਲ ਰਿਲੇਟਡ ਸੀਗਾ ਜਿਹੜਾ ਸਟੈਬਿੰਗ ਹੋਇਆ ਸੀ। ਇੰਡੀਅਨ ਮੀਡੀਆ ਨੇ ਇਹ ਸ਼ੋਟੀ ਕਰਤੀ ਕਿ ਇਹ ਭਾਈ ਜਿਹੜਾ ਇੰਡੀਅਨ ਪੰਜਾਬੀ ਨਾਂ ਹੈਗਾ ਸੀ ਉਹ ਖਾਲਿਸਤਾਨੀ ਟੈਰਰਿਸਟ ਸੀਗਾ। ਕੋਈ ਇਨਫੋਰਮੇਸ਼ਨ ਹਾਲੇ ਤੱਕ ਨਿਕਲੀ ਨਹੀਂ ਸੀ। ਮੈਂ ਵੈਂਕੂਵਰ ਪੁਲਿਸ ਨੂੰ ਵੀ ਪੁੱਛਿਆ ਇਹਦੇ ਬਾਰੇ ਕਰਕੇ, ਮੈਂ ਆਨਲਾਈਨ ਦੇਖੀ ਕਿ ਉਹ ਕਹਿੰਦੇ ਸੀ ਕਿ ਇਹਨੇ ਕਿਰਪਾਨ ਰਿਹਾ ਕਿਸੇ ਨੂੰ, ਔਰ ਉਹਨਾਂ 2 ਦਿਨ ਪਹਿਲਾਂ ਇੱਕ ਪ੍ਰੋਟੈਸਟ ਤੇ ਸੀਗਾ, ਪਰ ਕੋਈ ਐਵੀਡੈਂਸ ਹੈ ਨਹੀਂ ਸੀ। ਨਾਲੇ ਉਹਨਾਂ ਨੇ ਕੋਈ ਇਨਫੋਰਮੇਸ਼ਨ ਰਿਲੀਜ਼ ਨਹੀਂ ਕੀਤੀ ਇਹਦੇ ਬਾਰੇ। ਮੈਂ ਪੁੱਛਿਆ ਸੀ ਵੈਂਕੂਵਰ ਪੁਲਿਸ ਨੂੰ ਕਿ ਤੁਸੀਂ ਕਿਹੜਾ ਇਨਫੋਰਮੇਸ਼ਨ ਰਿਲੀਜ਼ ਕੀਤਾ ਇਸ ਸਟੈਬਿੰਗ ਦੇ ਬਾਰੇ, ਐਂਡ ਉਹਨਾਂ ਨੇ ਕਿਹਾ ਉਹਨਾਂ ਨੇ ਪਿੰਨ ਦੇ ਬਾਰੇ ਨਹੀਂ ਦੱਸਿਆ, ਉਹਨਾਂ ਨੇ ਮੋਡ ਨਹੀਂ ਦੱਸਿਆ। ਸੋ ਇਹ ਜਿਹੜੀ ਇਨਫੋਰਮੇਸ਼ਨ ਸੀਗੀ ਕਿ ਜੋ ਵੀ ਅਨੋਨਿਮਸ ਅਕਾਊਂਟ ਸੀ, ਜਿਹੜੇ ਵੀ ਇੰਡੀਅਨ ਮੀਡੀਆ ਸੀ, ਉਹਨਾਂ ਨੇ ਆਪਣੇ ਤਰਫ ਤੇ ਕਿਹਾ ਕਿ ਇਹ ਸਿੱਖ ਲੋਕਾਂ ਟੈਸਟਿਆ ਕਰਕੇ ਇਹ ਭਾਈ ਦਾ ਨਾਂ ਸਿੱਖ ਨਾਂ ਸੀਗਾ।
ਸੋ ਬੇਸਿਕਲੀ ਜਿਹੜੇ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਬਗੈਰ ਪੜਤਾਲ ਕੀਤੇ ਵਿਦਆਊਟ ਐਨੀ ਰਿਸਰਚ ਤੇ ਜਸਟ ਸਟਾਰਟਡ ਵੀ ਇਹ ਖਾਲਿਸਤਾਨੀ ਆ ਇਹ ਮੁੰਡੇ ਦਾ। ਉਹ ਦੇਖੋ ਜਿਹੜੀ ਚੀਜ਼ ਉਹ ਘਟਨਾ ਵਾਪਰੀ ਓਬਵੀਅਸਲੀ ਉਸਨੂੰ ਸਾਰਿਆਂ ਨੇ ਹੀ ਮਾੜਾ ਕਿਹਾ ਵੀ ਇੱਕ ਛੋਟੀ ਜਿਹੀ ਗੱਲ ਕਰਕੇ ਲੜਾਈ ਕਰਕੇ ਤੁਸੀਂ ਕਿਸੇ ਨੂੰ ਮਾਰ ਦਿਓ, ਕਿਸੇ ਦੇ ਪਿਓ ਨੂੰ ਮਾਰ ਦਿਓ, ਇਹ ਮਾੜੀ ਗੱਲ ਆ। ਪਰ ਉਹਨਾਂ ਨੇ ਜਾਣ ਬੁੱਝ ਕੇ ਉਹ ਪ੍ਰੋਟੈਸਟ ਦੇ ਨਾਲ ਜੋੜ ਕੇ ਜਾਣ ਬੁੱਝ ਕੇ ਸਿੱਖਾਂ ਦੀ ਇੱਕ ਛਵੀ ਖਾਲਿਸਤਾਨੀਆਂ ਦੀ ਜਿਹੜੀ ਛਵੀ ਆ ਉਸ ਤਰੀਕੇ ਦੇ ਨਾਲ ਜਿਹੜਾ ਉਹ ਪੇਸ਼ ਜਿਹੜਾ ਉਹ ਕੀਤਾ। ਸੋ ਇਸ ਟਾਈਮ ਦੇ ਉੱਤੇ ਫਿਰ ਜਿਹੜਾ ਤੁਸੀਂ ਜਿਹੜਾ ਉਹ ਦੇਖਿਆ ਵੀ ਇਹ ਜਿਹੜੀ ਰਿਸਰਚ ਤੁਹਾਨੂੰ ਜਿਹੜੀ ਉਹ ਕਰਨੀ ਪਈ। ਕੀ ਤੁਹਾਡੇ ਤੋਂ ਇਲਾਵਾ ਰਮਨੀਕ ਹੋਰ ਵੀ ਲੋਕਾਂ ਨੇ ਇਸ ਚੀਜ਼ ਦਾ ਜਿਹੜਾ ਉਸ ਟਾਈਮ ਦੇ ਉੱਤੇ ਨੋਟਿਸ ਲਿਆ? ਕਿਉਂਕਿ ਅਸੀਂ ਵੀ ਇੱਥੇ ਬੈਠੇ ਸੀ, ਅਮਰੀਕਾ ਦੇ ਵਿੱਚ ਬੈਠੇ ਵੀ ਇਸ ਚੀਜ਼ ਨੂੰ ਨੋਟਿਸ ਕੀਤਾ, ਆਪਾਂ ਵੀ ਇੱਥੇ ਆਪਣੇ ਮੀਡੀਆ ਦੇ ਜ਼ਰੀਏ ਗੱਲ ਕੀਤੀ ਕਿ ਕੈਨੇਡਾ ਦੇ ਵਿੱਚ ਹੋਰ ਵੀ ਜਿਹੜਾ ਉੱਥੇ ਦਾ ਰੈਗੂਲਰ ਮੇਨ ਸਟ੍ਰੀਮ ਮੀਡੀਆ ਆ ਉਹਨਾਂ ਨੇ ਵੀ ਇਸ ਗੱਲ ਨੂੰ ਸਵਾਲ ਚੁੱਕਿਆ, ਕੁਐਸਚਨ ਕੀਤਾ ਵੀ ਜਿਹੜੀ ਇਨਫੋਰਮੇਸ਼ਨ ਮਿਸਇਨਫੋਰਮੇਸ਼ਨ ਫੈਲਾ ਰਹੀ ਆ ਕਿੱਥੋਂ ਰਹੀ ਹੈ? ਇਹ ਜਿਹੜੀ ਸੋ ਪਹਿਲਾਂ ਮੈਂ ਦੇਖਿਆ ਅਕਾਊਂਟ ਸੀਗੇ ਇੰਡੀਆ ਤੋਂ ਹੀ ਸਨ। ਸੋ ਉਹਨਾਂ ਨੇ ਇਹ ਸਟੋਰੀ ਚੱਕਤੀ ਹੈ ਖਾਲਿਸਤਾਨ ਸਪੋਰਟਰਸ ਉਹ ਪਹਿਲਾਂ 2 ਦਿਨ ਪਹਿਲਾਂ ਇੱਕ ਪ੍ਰੋਟੈਸਟ ਤੇ ਸੀਗਾ, ਪਰ ਕੋਈ ਸਵਾਲ ਨਹੀਂ ਉਹਨਾਂ ਨੇ ਦਿਆ ਕਿ ਇਹ ਨੋ ਪ੍ਰੂਫ ਨਹੀਂ ਦਿਖਾ ਇਹ ਭਾਈ ਉੱਥੇ ਸੀਗਾ। ਜਿਹੜਾ ਪ੍ਰੋਟੈਸਟ ਸੀ ਉਹ 2 ਦਿਨ ਪਹਿਲਾਂ ਸੀ। The stabbing ਫਿਰ 2 ਦਿਨ ਬਾਅਦ ਸੀ, so it wasn't even the same day। ਪਰ ਹਲੇ ਵੀ ਮੀਡੀਆ ਨੇ ਇਹ ਭਾਈ ਦਾ ਜਿਹੜਾ ਸੀਗਾ ਉਹਦਾ ਫੋਟੋ ਲੈ ਕੇ ਉੱਤੇ ਲਿਖਿਆ ਸੀ ਕਿ ਖਾਲਿਸਤਾਨ support and murder। ਪਰ ਉਹਨਾਂ ਦੇ ਕੋਲ ਐਵੀਡੈਂਸ ਹੈ ਨਹੀਂ ਸੀ। ਸੋ ਪਹਿਲਾਂ ਹੀ ਮੈਂ ਮੀਡੀਆ ਇੰਡੀਅਨ ਅਕਾਊਂਟ ਤੋਂ ਹੀ ਦੇਖਿਆ, ਫਿਰ ਇੰਡੀਆ ਨੇ ਵੀ ਚੱਕ ਲਿਆ ਇਹ ਸਟੋਰੀ। ਇੰਡੀਅਨ ਟ੍ਰਿਬਿਊਨ ਜਿਹੜੇ ਵੱਡੇ ਸਪਲਿਟਸ ਸੀ ਉਹਨਾਂ ਨੇ ਵੀ ਇਹ ਸਟੋਰੀ ਚੱਕ ਲਈ। ਉਹਨਾਂ ਨੇ ਵਿਨੇ ਪ੍ਰੂਫ ਤੋਂ ਕਿ ਇਹ ਭਾਈ ਨੇ ਕੀਤਾ ਕਰਕੇ ਉਹ ਫਿਰ ਜਾ ਕੇ ਕਿਸੇ ਨੂੰ ਮਾਰਤਾ। ਐਂਡ ਦੈਨ ਮੈਂ ਦੇਖਿਆ ਕਿ Canadian accounts ਜਿਹੜੇ far right nationalist Canada ਦੇ ਵਿੱਚ ਉਹਨਾਂ ਨੇ ਵੀ ਸਟੋਰੀ ਚੱਕ ਲਈ। ਫਿਰ ਉਹਨਾਂ ਨੇ ਕਿਹਾ ਕਿ ਕਰਕੇ ਸਾਨੂੰ ਨਹੀਂ ਚਾਹੀਦੀ ਕੈਨੇਡਾ ਦੇ ਵਿੱਚ ਇਹਦੇ ਕਰਕੇ ਜਿਹੜੇ ਸੀ ਐਡਮਿਟ ਕਰਦੇ ਆ ਕੈਨੇਡਾ ਦੇ ਵਿੱਚ ਏਦਾਂ ਦੀ ਚੀਜ਼ਾਂ ਕਰਕੇ ਕਰਦੇ ਆ ਜਦੋਂ। ਐਂਡ ਫਿਰ ਸਾਰੀ ਕਮਿਊਨਿਟੀ ਇਸ ਤਰਫ like in this light ਲੋਕਾਂ ਕਹਿੰਦੇ ਆ ਕਿ ਸਾਰੇ ਟੈਰਰਿਸਟ ਸਾਰੇ ਗਲਤ ਚੀਜ਼ਾਂ ਕਰਦੇ ਆ, ਸਾਰੇ ਸਪੋਰਟ ਕਰਦੇ ਆ, ਪਰ that's not truth। and ਜਦੋਂ ਮੈਂ ਰੀਤੀ ਸੀ ਮੈਨੂੰ ਪਤਾ ਲੱਗ ਗਿਆ ਕਿ it's not just Indian nationalists that are doing this। ਇਹ ਛੋਟੀ ਵੱਡੀ ਹੋ ਕੇ ਹੁਣ ਕਿਸੇ ਨੂੰ ਪਤਾ ਨਹੀਂ ਕੀ truth ਆ ਕਿ ਕੀ wrong ਆ। ਜੀ ਸੋ ਮੈਂ ਬਿਲਕੁਲ ਸੋ ਰਮਨੀਕ ਆਪਣੇ ਨਾਲ ਜਿੱਦਾਂ ਗੱਲਬਾਤ ਕਰ ਰਹੇ ਸੋ ਆਪਾਂ ਜਿੱਦਾਂ ਪਹਿਲਾਂ ਵੀ ਦੱਸਿਆ ਰਮਨੀਕ ਕਿਉਂਕਿ ਇੰਗਲਿਸ਼ ਦੇ ਵਿੱਚ ਜ਼ਿਆਦਾ ਰਿਪੋਰਟਿੰਗ ਕਰਦੇ ਆ, ਪੰਜਾਬੀ ਆਉਂਦੀ ਆ ਪਰ ਓਨੀ ਫਲੂਐਂਟਲੀ ਨਹੀਂ, ਸੋ ਕੋਸ਼ਿਸ਼ ਕਰ ਰਹੇ ਆ ਵੀ ਆਪਾਂ ਉਹ ਸਾਰੀਆਂ ਚੀਜ਼ਾਂ ਨਾਲ ਦੇ ਨਾਲ ਕਰੀਏ। ਰਮਨੀਕ ਹੈਵ ਯੂ ਸੀਨ ਵੀ ਇਹ ਜਿਹੜੀ ਮਿਸਇਨਫੋਰਮੇਸ਼ਨ ਆ ਕੀ ਸ਼ੁਰੂ ਤੋਂ ਹੀ ਇੱਦਾਂ ਸੀ ਕਿ ਅੱਜ ਦੇ ਸਮੇਂ ਦੇ ਵਿੱਚ is it like during this time it's more prevalent or this misinformation has been there for a long time? It's been there a long time। so ਜਦ ਮੈਂ ਸਨਗਲ ਕੀਤੀ ਸੀ ਐਂਡ ਉਹਨੇ ਵੀ ਦੱਸਿਆ ਕਿ ਇਹ ਮਿਸਇਨਫੋਰਮੇਸ਼ਨ ਪਹਿਲੀ ਵਾਰੀ ਨਹੀਂ ਹੋਇਆ ਆ। ਇੰਡੀਅਨ ਮੀਡੀਆ ਦੇ ਵਿੱਚ ਕੋਸ਼ਿਸ਼ ਹੋ ਰਹੀ ਸਿੱਖ ਲੋਕਾਂ ਨੂੰ like ਬੁਰਾ ਐਂਡ in Indian media or so that the Indian nationalists target minority communities new ਸਿਰਫ ਸਿੱਖ ਨੂੰ ਹੀ ਨਹੀਂ ਪਰ ਲੱਗਦਾ ਕਿ ਜੇ ਇੰਡੀਅਨਸ ਕੋਈ ਵੀ ਥ੍ਰੈਟ ਹੋਗੀ ਜੇ ਕ੍ਰਿਟਿਸਾਈਜ਼ ਕਰਦੇ ਆ ਜਦੋਂ ਫਾਰਮ ਪ੍ਰੋਟੈਸਟ ਵੀ ਹੋਇਆ ਸੀ ਐਕਮੈਨ ਜਰਨਲਿਸਟ ਐਕਚੁਅਲੀ ਅੰਗਦ ਸਿੰਘ ਉਹਦਾ ਨਾਂ ਸੀ, ਇੰਡੀਆ ਗਿਆ ਸੀ ਉਸ ਤੋਂ ਬਾਅਦ, ਪਰ ਉਹਨਾਂ ਨੇ ਉਹਨੂੰ ਮੁੜ ਕੇ ਸੋ ਜੋ ਵੀ ਜੇ ਕਿਸੇ ਨੇ ਇੰਡੀਅਨ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕੀਤਾ ਫਿਰ ਉਹਨਾਂ ਨੂੰ ਲੱਗਦਾ ਥ੍ਰੈਟ ਕਰਦੇ ਆ ਐਂਡ ਫਿਰ ਉਹਨਾਂ ਨੂੰ ਟਾਰਗੇਟ ਕਰਦੇ ਆ ਗੈਟ ਹਰਾਸਮੈਂਟ ਐਂਡ ਉਹਨਾਂ ਦੇ ਪਿੱਛੇ ਪੈਰੇ ਵੀ ਮੈਨੂੰ ਵੀ ਹਰਾਸਮੈਂਟ ਹੋਈ ਸੀ ਜੋ ਪਬਲਿਸ਼ ਕੀਤਾ। ਪਰ ਇਹ ਪਹਿਲੀ ਵਾਰੀ ਨਹੀਂ ਹੋਇਆ ਐਂਡ ਜਿਹੜੀ ਜਰਨਲਿਸਟ ਨਾਲ ਮੈਂ ਗੱਲ ਕੀਤੀ ਸੀ ਉਹਦਾ ਨਾਂ ਰੀਅਰ ਉਹ ਕਹਿੰਦੀ ਸੀ ਕਿ ਜਿਹੜੇ ਵੀ ਸਵਾਲ ਉਹਨੂੰ ਜਿਹੜੇ ਜੋ ਵੀ ਉਹਨਾਂ ਨੂੰ ਪੁੱਛਦੇ ਸੀ ਜਦੋਂ in the 80s or 90s Sikh terrorists ਹੈਗੇ ਆ ਕਰਕੇ there was the bombing in Canada
ਕਹਿੰਦੀ ਮੇਰੇ ਨਿਆਣਿਆਂ ਨੂੰ ਵੀ ਇਹ ਆਨਸਰ ਕਰਨਾ ਪੈਣਾ ਕਿ ਸਿੱਖ ਲੋਕੀ ਟੈਰਰਿਸਟ ਹੈਗੇ ਆ ਕਰਕੇ ਮੈਂ ਆਨਲਾਈਨ ਪੜ੍ਹਿਆ ਸੀ ਕਿ ਇਹ ਏਦਾਂ ਹੋਇਆ ਐਂਡ ਸੋ ਸਾਡੀ ਕਮਿਊਨਿਟੀ ਇਮੇਜ ਫੇਕ ਖਰਾਬ ਹੋ ਜਾਂਦੀ ਕਰਕੇ people can't tell what's real and what's fake. So Rumneek, like in this time, in this age right now, ਜਦੋਂ misinformation, disinformation ਬਹੁਤ ਜ਼ਿਆਦਾ ਆ, like it's hard for public to see ਵੀ ਕੀ ਸਹੀ ਆ ਕੀ ਗਲਤ ਆ। ਸੋ ਤੁਹਾਡੇ ਵਰਗੀਆਂ ਜਿਹੜੀਆਂ ਜਰਨਲਿਸਟ ਆ ਜਾਂ ਤੁਹਾਡੇ ਵਰਗੀਆਂ ਆਰਗੇਨਾਈਜੇਸ਼ਨ ਆ ਜਾਂ ਆਪਣੀਆਂ ਸਿੱਖ ਹੋਰ ਆਰਗੇਨਾਈਜੇਸ਼ਨ ਆ, ਉਹ ਕਿਸ ਤਰੀਕੇ ਦੇ ਨਾਲ ਇਸ ਇਨਫੋਰਮੇਸ਼ਨ ਨੂੰ ਜਾਂ ਮਿਸਇਨਫੋਰਮੇਸ਼ਨ ਨੂੰ ਕਿੱਦਾਂ ਫਾਈਟ ਕਰ ਸਕਦੀ ਹੈ? ਜਿਹੜੀ ਮੈਂ ਆਰਟੀਕਲ ਪਬਲਿਸ਼ ਕੀਤੀ, ਸੋ ਸਾਡਾ ਆਰਗੇਨਾਈਜੇਸ਼ਨ ਇੰਗਲਿਸ਼ ਮੀਡੀਆ ਹੈ, ਸੋ ਮੈਨੂੰ ਲੱਗਦਾ ਕਿ ਪਹਿਲਾਂ ਜੇ ਅਸੀਂ ਕੈਨੇਡਾ ਦੇ ਅਮਰੀਕਾ ਦੇ ਵਿੱਚ ਦਿਖਾ ਸਕਦੇ ਹਾਂ ਕਿ ਇੰਡੀਅਨ ਕਰਦੀ ਆ ਕਰਕੇ ਉਹਨਾਂ ਲਈ ਆਪ ਦੀ ਇਮੇਜ ਸਭ ਤੋਂ ਲਾਈਕ ਇੰਪੋਰਟੈਂਟ ਹੈ, ਰਾਈਟ? ਸੋ ਜੇ ਅਸੀਂ ਦਿਖਾ ਸਕਦੇ ਹਾਂ ਕਿ ਕੈਨੇਡਾ ਦੇ ਵਿੱਚ ਰਹਿੰਦੇ ਆ, ਮੈਂ ਯੂ ਨੋ ਆਈ ਵਾਸ ਬੋਰਨ ਹੇਅਰ, ਆਈ ਵਾਸ ਰੇਜ਼ਡ ਹੇਅਰ, ਪਰ ਮੈਨੂੰ ਵੀ ਹਰਾਸਦੀ ਹੈ ਸਾਡੇ ਕੰਟਰੀ ਦੇ ਵਿੱਚ ਕਰਕੇ ਮੈਂ ਇੰਡੀਆ ਕੀਤੀ। ਐਂਡ ਮੈਨੂੰ ਲੱਗਦਾ ਨਹੀਂ ਸਾਨੂੰ ਇੰਗਲਿਸ਼ ਲੋਕ ਹੈਗੇ, ਕੈਨੇਡੀਅਨ ਅਮਰੀਕਨ ਲੋਕ ਜਿਹਨਾਂ ਕੋਲ ਸਾਡੇ ਕਮਿਊਨਿਟੀ ਦੀ ਕੋਈ ਅਵੇਅਰਨੈਸ ਨਹੀਂ, ਉਹਨਾਂ ਨੂੰ ਪਤਾ ਨਹੀਂ ਕਿ the extent of this harassment, what extent the Indian government will go to. So ਉਹਨਾਂ ਨੂੰ ਪਤਾ ਕਿ ਇਹ ਮੀਨ ਕਿੱਦਾਂ ਚੱਲਦੀ ਆ in ਕਿ press freedom ਹੈ ਨਹੀਂ, you know, there's so many things. So ਮੈਨੂੰ ਲੱਗਦਾ ਜੇ ਅਸੀਂ ਪੂਰੀ ਕੰਟਰੀ ਨੂੰ ਦਿਖਾ ਸਕਦੇ ਹਾਂ ਕਿ ਅਸੀਂ ਜੇ even if we're speaking even if we're telling the truth, we will get harassed. So ਲੱਗਦਾ it's hard and ਲੱਗੂਗਾ ਕਿ ਅਸੀਂ you know ਜਿਸ correct ਕਰਨੀ ਆ। ਹੁਣ ਜੇ ਉਹਨੇ ਇੰਨੀ ਮਿਹਨਤ ਨਾ ਕੀਤੀ ਆ ਕਿ ਨਹੀਂ ਸਿੱਖ ਠਹਿਰ ਹੈਗੇ ਆ, ਸਾਨੂੰ ਵੀ ਸਾਡੇ ਵੱਡੇ ਵੱਲੋਂ ਕਹਿਣਾ ਕਿ no, this is wrong, and ਇਹਨਾਂ ਕੋ ਮੋਟਿਵ ਹੈਗੀ ਆ ਕਿ they gain ਜਦੋਂ ਸਾਡੀ ਫੇ ਨੈਗੇਟਿਵ ਲਾਈਟ ਦੇ ਵਿੱਚ ਦਿਖਾਉਂਦੀ ਆ, they win. ਸੋ ਸਾਨੂੰ ਸਾਰੀ ਕੰਟਰੀ ਨੂੰ ਦਿਖਾਉਣਾ ਪੈਣਾ, ਸਿਰਫ ਸਾਡੀ ਕਮਿਊਨਿਟੀ ਵਿੱਚ ਗੱਲ ਨਹੀਂ ਹੋ ਸਕਦੀ, ਅਸੀਂ ਸਾਰਿਆਂ ਗੱਲ ਕਰਨਾ ਚਾਹੀਦੀ ਆ ਕਰਕੇ ਫਿਰ ਉਹਨੂਗਾ ਕਿ this is not going to be tolerated in Canada or in America. If you don't mind me asking, what kind of harassment, ਕਿੱਦਾਂ ਦੀਆਂ were like death threats or like ਕੀ ਜਿਹੜਾ ਤੁਹਾਨੂੰ ਇਦਾਂ ਦੀ ਇਹ ਸਟੋਰੀ ਤੋਂ ਬਾਅਦ ਸੁਣਨਾ ਪਿਆ ਜਿਹੜੇ ਉੱਥੋਂ ਦੇ ਇੰਡੀਅਨ ਨੈਸ਼ਨਲਿਸਟ ਆ ਉਹਨਾਂ ਦੇ ਦੁਆਰਾ? ਹਾਂਜੀ, ਸੋ ਮੈਂ ਪਹਿਲੀ ਆਪਣਾ ਸਟੋਰੀ ਇਹ ਪਹਿਲਾਂ ਮੈਂ ਪਬਲਿਸ਼ ਕੀਤੀ ਸੀ ਜਿਹੜਾ ਸੈਂਸਰਸ਼ਿਪ ਹੁੰਦਾ ਸੀ। ਸੋ ਇਹ ਬਹੁਤ ਅਕਾਊਂਟਸ ਕੈਨੇਡਾ ਤੋਂ ਵੀ ਪੋਲੀਟੀਸ਼ੀਅਨਸ, ਐਕਟਿਵਿਸਟਸ, ਈਵਨ ਮੀਡੀਆ ਆਰਗੇਨਾਈਜ਼ੇਸ਼ਨਸ, ਉਹਨਾਂ ਦੀ ਸੈਂਸਰਸ਼ਿਪ ਹੁੰਦੀ ਸੀ ਟਵਿੱਟਰ ਦੇ ਉੱਤੇ ਇਨ ਇੰਡੀਆ। ਐਂਡ ਸੋ ਮੈਂ ਪਹਿਲਾਂ ਇਹਦੇ ਬਾਰੇ ਲਿਖੀ ਸੀ ਐਂਡ ਮੈਂ ਕੁਛ ਗਵਰਨਮੈਂਟ ਦੇ ਬਾਰੇ ਗਲਤ ਨਹੀਂ ਕਿਹਾ, ਮੈਂ ਸਿਰਫ ਕਿਹਾ ਕਿ ਉਹਨਾਂ ਨੇ ਉਹ ਸੈਂਸਰ ਕਰਕੇ ਇਹ ਸਾਰਿਆਂ ਨੂੰ ਪਤਾ ਹੈ the press freedom index India is 150th. So press freedom, you know, ਸਾਨੂੰ ਪਤਾ ਆ ਕਿ journalists ਦੀ arrest ਹੋ ਸਕਦੀ ਆ, violence ਹੋ ਸਕਦਾ, ਬਹੁਤ ਸਾਰੇ media outlets government owned ਹੈਗੇ ਆ, and ਜੋ ਵੀ government ਦੀ agenda ਆ media ਉਹੀ stories ਕਰਦੇ ਆ। So ਜਦੋਂ ਮੈਂ story ਲਿਖ ਮੇਰੇ emails, Twitter, ਸਾਰਾ ਕੁਛ ਕਿ ਡੈਥ ਥ੍ਰੈਟਸ ਮਿਲਦੇ ਸੀ, ਤੂੰ ਇੰਡੀਆ ਤੂੰ ਕੈਨੇਡਾ ਦੇ ਵਿੱਚ ਉੱਥੇ ਬਹਿ ਕੇ ਗੱਲ ਕਰਦੀਆਂ ਨੇ, ਤੂੰ ਇੱਥੇ ਆ ਐਂਡ ਇਹ ਰਿਐਲਿਟੀ ਆ। ਜਿਹੜੇ ਵੀ ਜਰਨਲਿਸਟ ਇਹਦੇ ਬਾਰੇ ਲਿਖਦੇ ਆ, ਸਾਨੂੰ ਸੋਚਣਾ ਪੈਣਾ ਹੈ ਕਿ ਅਸੀਂ ਸ਼ਾਇਦ ਮੁੜ ਕੇ ਦੇਖਦੇ ਆ, because you know there are situations where journalists the arrest ਹੁੰਦੀ ਆ and yeah, ਮੈਨੂੰ ਬਾਦੇ ਥ੍ਰੈਟ ਮਿਲ ਸੀ, ਬਹੁਤ ਜ਼ਿਆਦਾ ਹਰਾਸਮੈਂਟ, ਪਰ ਮੈਨੂੰ ਲੱਗਾ ਕਿ ਉਹ ਚਾਹੁੰਦੇ ਆ ਕਿ you know ਅਸੀਂ ਚੁੱਪ ਹੋ ਜੂਗੇ, you know, and ਮੈਂ ਨਹੀਂ ਚੁੱਪ ਕਰਨਾ, ਤੁਸੀਂ ਜੋ ਕਹਿਣਾ, because ਮੈਂ ਕੁਛ ਗਲਤ you know ਮੇਰੇ ਆਰਟੀਕਲ ਦੇ ਵਿੱਚ ਮੈਂ ਲਿਖਦੀ ਆ ਜੋ truth ਆ, ਜੋ ਮੈਂ misinformation ਨੂੰ correct ਕਰਦੀ, ਪਰ ਜੇ ਉਹਨਾਂ ਨੇ ਕਹਿਣਾ ਕਿ you know ਤੂੰ death threatening or harassment ਕਰਨਾ ਆ, ਉਹ ਉੱਥੋਂ ਹੀ ਕਰਦੇ ਆ, right? ਸਾਨੂੰ ਪਤਾ ਹੈ ਕਿ ਇੰਟਰਨੈਸ਼ਨਲਿਸਟ
ਇੰਡੀਆ ਤੋਂ ਬਾਹਰ ਰਹਿੰਦੇ ਆ, that's the truth, ਪਰ ਹਲੇ ਵੀ ਜਿਹੜਾ truth ਲਿਖਦੀ ਆ, ਕੋਈ no one can take that away, and ਕੋਈ ਜੋ ਵੀ ਕਹਿਣਾ ਕਹਿ ਲਓ, ਮੈਨੂੰ ਨਹੀਂ ਕੋਈ ਫਰਕ ਪੈਂਦਾ. No, that's good, Rumneek. Like that was my next question. Like, does it deter you? ਤੁਹਾਨੂੰ ਰੋਕਦੀ ਆ ਕਿ like does it give you more motivation? ਨਹੀਂ, ਮੈਂ ਹੋਰ ਸੱਚ ਬੋਲਣਾ. Yeah, ਮੈਨੂੰ motivation ਮਿਲਦੀ ਹੈ ਕਰਕੇ ਜਿਹੜੇ ਵੀ so ਮੈਂ ਇੱਕ ਜਰਨਲਿਸਟ ਨਾਲ ਗੱਲ ਕੀਤੀ ਸੀ, ਪ੍ਰੋਫੈਸਰ ਨਾਲ ਗੱਲ ਕੀਤੀ, ਇਹਨਾਂ ਨਾਲ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਅਸੀਂ ਡਰਦੇ ਆ, ਅਸੀਂ ਜੇ ਮੋੜੇ ਜਾ ਕੇ ਇੰਡੀਅਨ ਗਵਰਨਮੈਂਟ ਦੇ ਬਾਰੇ ਕੁਛ, ਸਾਨੂੰ ਲੱਗਦਾ ਹੈ ਕਿ ਸਾਨੂੰ ਵੀ ਕੁਛ ਹੋ ਜੂਗਾ. ਪਰ ਮੇਰਾ ਸੋਚ ਹੈ ਕਿ ਅਸੀਂ ਜੇ ਸਾਰੇ ਚੁੱਪ ਹੋ ਗਏ, ਜੇ ਅਸੀਂ ਸਾਰੇ ਕਹਿੰਦੇ ਆ ਅਸੀਂ ਕੁਛ ਨਹੀਂ ਕਹਿਣਾ, ਫਿਰ ਉਹਨਾਂ ਨੇ ਹੀ ਜਿੱਤਣਾ, ਰਾਈਟ? ਸੋ ਜਿਹੜੇ ਸਾਡੀ ਹਰਾਸਮੈਂਟ ਕਰਦੇ ਆ, ਜਿਹੜੇ ਸਾਡੀ ਕਮਿਊਨਿਟੀ ਦੀ ਗਲਤ ਕਹਿ ਰਹੇ ਆ ਔਰ ਝੂਠ ਬੋਲਦੇ ਆ, ਉਹਨਾਂ ਨੇ ਹੀ ਜਿੱਤਣਾ. ਸੋ ਸਾਨੂੰ it is scary to ਬੋਲਣਾ ਚਾਹੀਦਾ ਆ, because ਇਹ ਜਿਹੜੀ misinformation ਉਹ ਜ਼ਿਆਦੀ ਵੱਧ ਜਾਣੀ ਆ, ਫਿਰ ਹੋਰੀਜ਼ ਨਿਕਲ ਜਾਏ, ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਆ, ਅਮਰੀਕਾ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ what is the truth, right? so ਜੇ ਸਾਡੀ ਕੰਟਰੀ ਦੇ ਵਿੱਚ ਦੱਸ ਸਕਦੇ ਆ ਕਿ ਇਹ ਹੁੰਦਾ ਆ, and this is the misinformation, and ਇਹਦੇ ਕਰਕੇ this is why a lot of people don't talk about it, then ਸ਼ਾਇਦ ਥੋੜਾ ਹੋ ਸਕਦਾ ਹੈ, ਪਰ ਜੇ ਅਸੀਂ ਕੁਛ ਨਹੀਂ ਕਿਹਾ, ਵੀ ਬਦਲ ਨਹੀਂ ਸਕਦਾ. ਰਮਣੀਕ, ਹੁਣ ਰੀਸੈਂਟਲੀ ਕੱਲ ਪਰਸੋਂ ਦੀ ਜਿਹੜੀ ਈਲਨ ਮਸਕ ਨੇ ਇੱਕ ਇੰਟਰਵਿਊ ਕੀਤੀ ਆ BBC ਵਾਲੇ ਦੇ ਨਾਲ, ਉਹਦੇ ਵਿੱਚ ਉਹਨਾਂ ਨੇ ਇੰਡੀਆ ਦੇ ਵਿੱਚ ਜਿਹੜੀ ਪ੍ਰੈਸ ਫਰੀਡਮ ਜਾਂ ਫਰੀਡਮ ਆਫ ਐਕਸਪ੍ਰੈਸ਼ਨ, ਉਸ ਦੇ ਉੱਤੇ ਗੱਲ ਕੀਤੀ. ਹੀ ਲਿਟਰਲੀ ਸੈਡ, I don't want his people to go to jail, so they abide by their life. ਉਹ ਆਪਣੇ ਆਪ ਨੂੰ ਇੱਕ ਫ੍ਰੀ ਸਪੀਚ ਐਬਸੋਲੂਟ ਵੀ ਜਿਹੜਾ ਉਹ ਆਖਦਾ ਆ, ਬਟ ਹਿਸ ਸਟੈਂਡਰਡਸ ਆਰ ਪ੍ਰੀਟੀ ਡਬਲ, ਆਪਾਂ ਜਿਹੜਾ ਉਹ ਦੇਖਦੇ ਹਾਂ. ਸੋ ਇੱਥੋਂ ਇਹ ਕਨਫਰਮ ਹੀ ਆ ਵੀ ਜਿਹੜਾ ਫਰੀਡਮ ਇੰਡੈਕਸ ਦੀ ਤੁਸੀਂ ਗੱਲ ਕੀਤੀ 150 ਦੇ ਉੱਤੇ, ਸੋ ਲਾਈਕ ਇਟਸ ਰੀਅਲੀ ਟਫ ਟੂ ਸਾਰੀਆਂ ਚੀਜ਼ਾਂ ਨੂੰ ਦੇਖਣਾ. ਹੁਣ ਆਪਾਂ ਦੇਖ ਰਹੇ ਹਾਂ ਉੱਥੇ ਅੰਮ੍ਰਿਤਪਾਲ ਸਿੰਘ ਦਾ ਜੋ ਹੋਇਆ, ਉਸ ਦੀ ਆੜ ਦੇ ਵਿੱਚ ਵਾਜ਼ ਇਟ, ਡੂ ਯੂ ਥਿੰਕ ਇਟਸ ਜਸਟ ਅ ਸਮੋਕ ਸਕਰੀਨ, ਤੇ ਉਹ ਪਿੱਛੇ ਜਿਹੜਾ ਕੁਛ ਹੋਰ ਆ ਉਹ ਹੋਰ ਜ਼ਿਆਦਾ ਕੱਸਣਾ ਚਾਹੁੰਦੇ ਆ, ਦੇ ਵਾਂਟ ਟੂ pressurize all the free voices? ਮੈਨੂੰ ਲੱਗ farmers protest ਤੇ ਵੀ this is the first time ਸਾਡੀ community ਇੰਨੀ like ਸਾਡੀ community ਦੇ ਕੋਲ ਇੰਨੀ strength ਹੈ. ਸਿਰਫ ਪੰਜਾਬ ਦੇ ਵਿੱਚ ਬਾਹਰ ਵੀ ਸਾਰੇ ਇਕੱਠੇ ਹੋ ਕੇ ਕਹਿੰਦੇ ਆ ਇੰਡੀਅਨ ਗਵਰਨਮੈਂਟ ਨਾਲ ਟਰੀਟ ਕਰਦੇ ਆ, ਇੱਕ ਬੰਦੇ ਲਈ ਲੱਭਦੇ ਸੀ ਪਰ suppress ਕੀਤਾ, and other arrest lawyers and journalists. So ਮੈਨੂੰ ਲੱਗ ਹੁਣ ਪੂਰੀ like now the whole world knows ਕਿ India ਏਦਾਂ ਕਰਦੇ ਆ for whatever. So for me ਮੈਨੂੰ ਲੱਗਦਾ ਹੈ ਕਿ it's not just a smoke, but it is a way for them to kind of hide what they're really been like, there's not been suppression time, there's not been unlawful arrest time. Jo the farmers protest vi hundi eda di tactics use karde si, but again jo vi hunda hai jehdi censorship ya sanu pata lagda hai ki hun jehde bade social media company vi a oh vi complicit ਹੈਗੇ ਨੇ. Twitter is helping the government this, and so sanu ਇਹਦੇ ਗੱਲ ਜ਼ਿਆਦਾ attention like ਲਾਉਣੀ like ਚਾਹੀਦੀ ਆ ਕਿ this is what's happening with the social groups, ਪਰ yeah ਮੈਨੂੰ ਲੱਗਦਾ ਹੁਣ ਸਿੱਖ community ਇਕੱਠੇ ਹੋ ਕੇ ਗੱਲ ਕਰਦੀ ਆ Indian government, and they're threatened, and so they're using Twitter to suppress these. Yeah, so Twitter ਦੇ ਉੱਤੇ, Facebook ਦੇ ਉੱਤੇ, ਐਨੀ ਸੋਸ਼ਲ ਮੀਡੀਆ ਜਿਹੜਾ ਆਪਾਂ ਦੇਖਦੇ ਹਾਂ, ਜਿਹੜਾ ਵੀ ਕੋਈ ਉੱਥੇ ਲੋਕਾਂ ਦੀ ਆਵਾਜ਼ ਚੁੱਕਦਾ ਆ ਜਾਂ ਸਰਕਾਰ ਨੂੰ ਕ੍ਰਿਟਿਸਾਈਜ਼ ਕਰਦਾ, ਬਿਕੋਜ਼ ਐਜ਼ ਅ ਜਰਨਲਿਸਟ, ਐਜ਼ ਐਨੀ ਮੀਡੀਆ, ਉਹਨਾਂ ਦਾ ਕੰਮ ਆ ਵੀ ਜਿਹੜਾ ਸਰਕਾਰ ਨੂੰ ਕ੍ਰਿਟਿਸਾਈਜ਼ ਕਰੋ ਤਾਂ ਜੋ ਉਹ ਠੀਕ ਕਰਨ. ਹੁਣ ਆਪਾਂ ਨੂੰ ਇੱਥੇ ਆਜ਼ਾਦੀ ਆ, ਲਾਈਕ ਵੀ ਕੈਨ ਸੇ ਐਨੀਥਿੰਗ ਅਬਾਊਟ ਆਈਦਰ ਬਾਈਡਨ, ਤੁਹਾਡੇ ਜਿਹੜੇ ਮੁਲਕ ਦੇ ਵਿੱਚ ਟਰੂਡੋ, ਕਿ ਕੋਈ ਇੱਦਾਂ ਦੀ ਤੁਹਾਨੂੰ ਇਹ ਨਹੀਂ ਆ ਵੀ ਪੁਸ਼ ਬੈਕ ਜਿਹੜਾ ਉਹ ਮਿਲਦਾ ਆ ਵੀ ਤੁਸੀਂ ਇੱਦਾਂ ਕਰੋ ਉੱਦਾਂ ਕਰੋ, ਪਰ ਉੱਥੇ ਤੁਸੀਂ ਬਾਹਰ ਬੈਠੇ ਆ ਤਾਂ ਵੀ ਤੁਹਾਨੂੰ ਜਿਹੜਾ ਉੱਥੋਂ ਪੁਸ਼ ਬੈਕ ਆ ਉਹ ਚੀਜ਼ ਜਿਹੜੀ ਉਹ ਦੇਖ ਰਹੀ ਆ. ਰਮਨੀਕ, ਡੂ ਯੂ ਥਿੰਕ ਵੀ ਇਹ ਜਿਹੜੇ ਸਿੱਖਾਂ ਨੂੰ ਇੱਦਾਂ ਟਾਰਗੇਟ, ਹੇਟਫੁਲ ਕੰਟੈਂਟ ਦੇ ਨਾਲ ਜਿਹੜਾ ਟਾਰਗੇਟ ਕੀਤਾ ਜਾ ਰਿਹਾ, ਮਿਸ ਇਨਫੋਰਮੇਸ਼ਨ ਦੇ ਨਾਲ,
do they don't want ਵੀ ਜਿਹੜੇ ਸਿੱਖ ਆ ਬਾਹਰ ਜਾ ਕੇ ਜਿਹੜੇ ਸਕਸੈਸਫੁਲ ਹੋ ਰਹੇ ਆ, are they like jealous of it? ਤੁਹਾਨੂੰ ਕੀ ਲੱਗਦਾ what are the reasons behind it ਵੀ ਇੰਨੀ ਜ਼ਿਆਦਾ ਜਿਹੜੀ misinformation, hateful misinformation ਸਿੱਖਾਂ ਪ੍ਰਤੀ ਜਿਹੜੀ ਫੈਲਾ ਰਹੇ ਆ? ਮੈਨੂੰ ਲੱਗਦਾ ਕਿ ਸਿੱਖ ਮਾਈਨੋਰਿਟੀ ਕਮਿਊਨਿਟੀ ਹੈਗੀ ਐਂਡ ਸਾਨੂੰ ਪਤਾ ਹੈ ਪੰਜਾਬ ਸਿੱਖ ਕਮਿਊਨਿਟੀ ਸਟਰਗਲ ਕਰਦੀ ਹੈ ਪਰ ਬਾਹਰ ਜਾ ਕੇ ਦੇਖਦੇ ਹਾਂ ਲਾਈਕ ਯੂ ਸੈਡ ਸਕਸੈਸਫੁਲ ਹੋ ਜਾਂਦੇ ਪਰ ਜਦੋਂ ਇਹਦੇ ਬਾਰੇ ਗੱਲ ਕਰਦੇ ਆ ਫਿਰ ਉਹ ਮੰਗਦੇ ਆ ਕਿ ਅਸੀਂ ਆਪਣੀ ਕੰਟਰੀ ਚ ਜਾ ਕੇ ਅਸੀਂ ਚੁੱਪ ਹੋ ਜੂਗੇ ਪਰ ਅਸੀਂ ਪੰਜਾਬੀ ਲੋਕ ਹੈਗੇ ਆ ਸਿੱਖ ਲੋਕ ਹੈਗੇ ਆ ਅਸੀਂ ਦੇ ਬਾਰੇ ਗੱਲ ਕਰਨੀ ਹੈਗੀ ਆ ਸੋ ਮੈਨੂੰ ਪਤਾ ਤੇ ਸਸ ਕਰਨਾ ਮੰਗਦੇ ਪਰ ਮੈਨੂੰ ਲੱਗਦਾ ਆ ਕਿ ਉਹਨਾਂ ਨੂੰ ਲੱਗਦਾ ਆ ਕਿ ਜਦੋਂ ਵੀ ਇੰਡੀਆ ਦੇ ਜੇ ਕੋਈ ਵੀ ਪਾਕਿਸਤਾਨ ਦੇ ਬਾਰੇ ਕਰਦੇ ਆ ਜੇ ਨਹੀਂ ਉਹਨਾਂ ਨੂੰ ਲੱਗਦਾ ਆ ਜੇ ਸਿੱਖ ਕਮਿਊਨਿਟੀ ਸਾਰੇ ਇਕੱਠੇ ਹੋ ਕੇ ਕੁਛ ਕਹਿ ਰਹੇ ਆ ਸਾਡੇ ਕੋਲ ਸਟਰੈਂਥ ਹੈਗੀ ਆ ਸਾਡੇ ਕੋਲ ਯੂਨਿਟੀ ਹੈਗੀ ਆ ਕੈਨੇਡਾ ਦੇ ਵਿੱਚ 1 million ਸਿੱਖਸ ਹੈਗੇ ਸੋ ਜੇ ਅਸੀਂ ਸਾਰੇ ਇਕੱਠੇ ਹੋ ਕੇ ਬੋਲਦੇ ਸਾਰਿਆਂ ਨੇ ਸੁਣਨ ਲੱਗਣਾ ਰਾਈਟ ਸੋ everyone's into what we're saying ਸੋ ਮੈਨੂੰ ਲੱਗਦਾ ਹੈ ਕਿ ਇਹ ਥ੍ਰੈਟਨਡ ਹੈਗੇ ਆ ਕਿ ਓਕੇ ਜੇ minorities ਹੈਗੇ ਇੰਡੀਆ ਦੇ ਵਿੱਚ we're minorities everywhere else so we have large populations so ਮੈਨੂੰ ਲੱਗਦਾ ਕਿ ਹਿੰਦੂਤਵਾ nationalists or nationalists ਹੈਗੇ ਨੇ ਨੂੰ threat ਲੱਗਦਾ ਹੈ ਕਿ ਜੇ ਸਾਰੇ ਸਾਡੇ ਬਾਰੇ ਸਾਡੇ ਕੰਟਰੀ ਦੇ ਬਾਰੇ ਕੁਝ ਕਹਿੰਦੇ ਆ ਫਿਰ ਕੰਟਰੀ ਦੀ threat ਹੋ ਰਹੀ ਹੈ ਜੇ us just if these states do separate if they don't support the government it becomes stable and so yeah I think jealousy ਨਹੀਂ ਉਹ ਡਰਦੇ ਆ realistically ਕਿ ਸਿੱਖ community ਇੰਡੀਆ ਤੋਂ ਬਾਹਰ ਜੇ ਸਾਰੇ ਇਕੱਠੇ ਹੋ ਕੇ ਕੁਝ we have numbers on our side of India ਨਹੀਂ ਬਿਲਕੁਲ ਡੈਫੀਨੇਟਲੀ ਸੋ ਇਹ ਜਿਹੜਾ ਇੱਕ ਡਰ ਦਾ ਜਿਹੜਾ ਪਾਰਟ ਆ ਬਿਕੋਜ਼ ਜਿਹੜੀ ਖਾਲਿਸਤਾਨ ਮੂਵਮੈਂਟ ਵੀ ਆ ਉਹ ਇੱਕ ਅੱਜ ਦੀ ਨਹੀਂ ਕਦ ਦੀ ਜਿਹੜੀ ਇਹ ਚਰਚਾ ਉੱਥੇ ਜਿਹੜੀ ਉਹ ਚੱਲਦੀ ਆ ਕਿਸੇ ਨੂੰ ਵੀ ਆਪਣੇ ਹੱਕ ਮੰਗਣ ਦਾ ਅਧਿਕਾਰ ਹੈਗਾ ਆ ਤੁਹਾਡੇ ਹੁਣ ਮੁਲਕ ਦੀ ਗੱਲ ਕਰ ਲਈਏ ਕੁਬੈਕ ਨੇ ਕਿੰਨੀ ਵਾਰੀ ਰੈਫਰੈਂਡਮ ਕਰਾਇਆ ਆ ਲਾਈਕ ਇਹ ਤਾਂ ਨਹੀਂ ਹੁਣ ਉੱਥੇ ਹੈਗਾ ਵੀ ਕੁਬੈਕ ਵਾਲਿਆਂ ਨੂੰ ਹੁਣ ਸਾਰੇ ਜਾਣੇ ਉੱਥੇ ਗਾਲਾਂ ਕੱਢੀ ਜਾਂਦੇ ਆ ਦੇ ਲਿਵ ਪੀਸਫੁਲੀ ਵਿਦ ਐਵਰੀਵਨ ਲਾਈਕ ਇੱਦਾਂ ਦੀ ਕੋਈ ਗੱਲ ਨਹੀਂ ਪਰ ਹਰ ਇੱਕ ਨੂੰ ਹੱਕ ਜਿਹੜਾ ਉਹ ਹੁੰਦਾ ਆ ਸੋ ਯੂ ਰਾਈਟ ਵੀ ਉਹ ਅਫਰੇਡ ਆ ਵੀ ਜੇ ਸਾਰੇ ਇਕੱਠੇ ਹੋ ਜਾਂਦੇ ਆ ਉੱਚੀ ਆਵਾਜ਼ ਹੁੰਦੀ ਆ ਦੈਨ ਆਲ ਦੀ ਅਦਰ ਡੈਮੋਕ੍ਰੇਸੀਜ਼ ਜਿਹੜੀਆਂ ਉਹ ਦੇਖਦੀਆਂ ਆ ਸੋ ਜੋ ਸਥਿਤੀ ਹੈ ਇਸ ਟਾਈਮ ਰਮਨੀਕ ਆਪਾਂ ਉੱਥੇ ਦੇਖ ਰਹੇ ਹਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਉੱਥੇ ਮੀਡੀਆ ਦੇ ਉੱਤੇ ਕੰਟਰੋਲ ਰੱਖਿਆ ਆ ਜੋ ਉਹਨਾਂ ਦਾ ਪ੍ਰੋਪੇਗੈਂਡਾ ਚੱਲਦਾ ਆ ਉਹ ਚਲਾ ਰਹੇ ਆ ਦੂਜਿਆਂ ਪ੍ਰਤੀ ਮਿਸਇਨਫੋਰਮੇਸ਼ਨ ਜਿਹੜੀ ਉਹ ਚੱਲ ਰਹੀ ਆ ਵੇਅਰ ਡੂ ਯੂ ਸੀ ਇਹ ਕੀ ਇੱਕ ਡੈਮੋਕ੍ਰੇਟ ਕੰਟਰੀ ਦੀ ਜਾਂ ਇੱਕ ਡੈਮੋਕ੍ਰੇਸੀ ਦੀ ਨਿਸ਼ਾਨੀ ਆ ਆਰ ਦੇ ਮੂਵਿੰਗ ਟੂਵਰਡਸ ਚਾਈਨਾ ਰਸ਼ੀਆ ਔਰ ਨਾਰਥ ਕੋਰੀਆ ਜਾਂ ਇੱਦਾਂ ਦੇ ਪਾਸੇ ਵੱਲ ਨੂੰ ਵੱਧ ਰਹੇ ਆ ਮੈਨੂੰ ਲੱਗਦਾ ਉੱਥੇ ਜਗ੍ਹਾ ਤੇ ਆਲਰੇਡੀ ਪਹੁੰਚ ਗਏ ਇੰਡੀਆ ਦੇ ਵਿੱਚ ਸਾਰੀ ਇੰਟਰਨੈਸ਼ਨਲ ਡੈਮੋਕ੍ਰੈਟਿਕ ਜਿਹੜੇ ਕੰਟਰੀ ਹੈਗੇ ਆ ਉਹ ਹੱਲ ਦੇ ਬਾਰੇ ਕੁਝ ਕਹਿਣਾ ਨਹੀਂ ਮੰਗਦੇ ਈਵਨ ਕੈਨੇਡਾ ਕਿ ਇੰਡੀਆ ਦੇ ਨਾਲ ਟ੍ਰੇਡ ਕਰਦੇ ਆ ਦੇਰਸ ਟ੍ਰੇਡਸ ਉਹ ਨਹੀਂ ਚਾਹੁੰਦੇ ਕਿ ਉਹ ਰਿਲੇਸ਼ਨਸ਼ਿਪ ਨੂੰ ਕੁਝ ਹੋ ਜਾਵੇ ਬਿਕਾਜ਼ then the country will be impacted so ਉਹ ਕੁਛ ਕਹਿ ਇੰਡੀਆ ਦੇ ਬਾਰੇ ਜੇ the Indian government is doing something wrong even in Canada ਕੁਛ ਕਹਿੰਦੇ ਨਹੀਂ they ਉਹ ਜਦੋਂ ਇਹ censorship ਹੁੰਦਾ ਸੀ ਉਹਨਾਂ ਨੇ ਇੱਕ like statement ਦਿੱਤੀ ਸੀ that was very broad very general ਕੁਛ specific ਨਹੀਂ ਕਹਿੰਦੇ ਕਿ ਇੰਡੀਆ ਨੇ ਇਹ ਗਲਤ ਸੀ ਉਹਨਾਂ ਨੇ correct ਕਰਨਾ so ਜੇ international governments Canada the US ਨੇ ਖੜ ਗਿਆ ਕਿ ਅਸੀਂ ਇਹਨੂੰ support ਨਹੀਂ ਕਰਨਾ ਜਿੰਨਾ they start protecting minorities in their country if they don't do things that are democratic ਫਿਰ ਉਹਨਾਂ ਨੇ ਸੁਣਨਾ ਉਹਨਾਂ ਨੂੰ ਪਤਾ ਹੈ ਕਿ ਇੰਡੀਆ country economic power ਹੈਗੀ ਉਹਨਾਂ ਕੋਲ ਪਤਾ ਕਿ ਜਿਹੜੇ ਵੀ democratic country ਆ ਉਹਨਾਂ ਨੇ ਕਹਿਣਾ ਨਹੀਂ ਉਹਨਾਂ ਨੂੰ and I think that's wrong ਸਾਡੀ government ਨੂੰ ਕਹਿਣਾ ਚਾਹੀਦਾ ਹੈ ਕਿ ਜਦੋਂ ਵੀ ਕੁਛ ਇਹਦਾ ਹੁੰਦਾ ਆ ਕਿ it's not right ਪਰ ਮੈਨੂੰ ਲੱਗਦਾ ਕਿ ਹਲੇ ਦੇ ਕਰਕੇ ਕਰਕੇ ਕੁਛ ਕਹਿਣਾ ਨਹੀਂ ਮੰਗਦੇ ਕਰਕੇ ਜੇ ਉਹਨਾਂ ਨੇ ਕੁਛ ਕਿਹਾ ਫਿਰ ਜਾਂ ਨਾ ਸ਼ਾਇਦ conflict ਹੋ ਜੂਗੀ
think right now that is the biggest fear. ਠੀਕ ਹੈ। ਰਮਨੀਕ, ਤੁਸੀਂ ਗੱਲ ਕੀਤੀ ਸੀ ਵੀ ਜਦੋਂ ਇੰਡੀਅਨ ਨੈਸ਼ਨਲਿਸਟ ਜਾਂ ਹਿੰਦੂਤਵ ਨੇ ਸਿੱਖਾਂ ਦੇ ਪ੍ਰਤੀ ਇਹ ਜਿਹੜੀ ਜ਼ਹਿਰ ਉਗਲਣੀ ਸ਼ੁਰੂ ਕੀਤੀ, ਉੱਥੋਂ ਦਾ ਜਿਹੜਾ ਤੁਹਾਡੇ ਜਿਹੜੇ ਰਾਈਟ ਵਿੰਗ ਐਕਸਟਰੀਮਿਸਟ ਗਰੁੱਪਸ ਹੈਗੇ ਜਾਂ ਉਸ ਵਿਚਾਰਧਾਰਾ ਵਾਲੇ ਲੋਕ, ਉਹ ਵੀ ਉਹਨਾਂ ਦੇ ਨਾਲ ਜੁੜ ਕੇ ਸਿੱਖਾਂ ਦੇ ਉਲਟ ਬੋਲਣ ਜਿਹੜਾ ਉਹ ਲੱਗ ਗਏ। ਵਾਈ ਡੂ ਯੂ ਥਿੰਕ ਯੂ ਜੁਆਇਨਡ ਹੈਂਡਸ ਬੀਇੰਗ ਐਂਟੀ ਸਿੱਖ? ਮੈਨੂੰ ਲੱਗਦਾ ਕਿ ਜਿਹੜੇ ਹਿੰਦੂ ਨੈਸ਼ਨਲਿਸਟਸ ਔਰ ਇੰਡੀਅਨ ਨੈਸ਼ਨਲਿਸਟ ਸਪੋਰਟਰਸ, ਉਹਨਾਂ ਨੇ ਲਾਈਕ ਜੇ ਵੀ ਉਹਨਾਂ ਦੀ ਕਾਜ਼ ਸਪੋਰਟ ਕਰਨੀ ਹੈ, ਉਹਨਾਂ ਦੇ ਨਾਲ ਰਲ ਕੇ ਜੋ ਕਹਿਣਾ ਕਹਿ ਲੂ। ਐਂਡ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਇਮੀਗ੍ਰੈਂਟ ਦੇ ਬਾਰੇ ਨੈਗੇਟਿਵ ਕਹਿੰਦੇ ਆ, ਉਹ ਵੀ ਹੈਗੇ ਆ। you know ਸਾਨੂੰ ਇਕੱਠੇ ਖੜਨਾ ਚਾਹੀਦਾ, like ਪੈਣਾ ਆ this kind of hate. But far right nationalists or Canadian nationalists or far right groups, ਉਹ ਵੀ ਸਿੱਖ ਲੋਕਾਂ ਦੇ ਬਾਰੇ ਕਹਿੰਦੇ ਕਿ extreme or terrorist, or ਸਾਡਾ NP leader ਜਗਮੀਤ ਸਿੰਘ ਉਹ ਸਿੱਖ ਸਰਦਾਰ, and ਇਹਦੀ ਵੀ criticism ਕਰਦੇ ਹੁਣ Canadian nationalists। ਉਹਦਾ ਜਗਮੀਤ ਕਹਿੰਦੇ jughead, or ਉਹਦੇ ਪਾਦੇ ਗਲਤ ਕਹਿੰਦੇ ਆ। and so ਮੈਨੂੰ ਲੱਗਦਾ ਕਿ ਉਹਨਾਂ ਦੀ ਮੋਟਿਵ ਇਮੀਗ੍ਰੇਸ਼ਨ ਨਹੀਂ ਚਾਹੁੰਦੇ, ਉਹ ਮੰਗੀ ਕਿ ਜਿਹੜੇ ਲੋਕਾਂ ਇਹ ਵੱਡੀ politicians or business people ਬਣ ਗਏ ਹੁਣ ਕੈਨੇਡਾ ਦੇ ਵਿੱਚ, ਉਹ ਨਹੀਂ ਕਿ ਉਹ ਉਹਨਾਂ ਦੇ positions ਲੈ ਜੂਗੇ। and ਜਿਹੜੇ nationalists or Indian nationalists, ਉਹ ਨਹੀਂ ਉਹ dislike ਕਰਦੇ ਸਾਨੂੰ। so ਜਿਹੜੀ ਵੀ information or misinformation ਉਹਨਾਂ ਦੀ cause more ਨੂੰ ਕਰ ਗਿਆ, ਉਹਨਾਂ ਨੇ ਪਿੱਛੇ like ਜਣਾ ਕਿ ਸਾਡੀ cause more ਨੂੰ ਹੋ ਜੂਗੀ ਜੇ ਅਸੀਂ ਇਕੱਠੇ ਰਹਿੰਦੇ ਆ। so yeah, ਮੈਂ ਇਹ ਬਹੁਤ ਕਾਮ ਦੇਖੇ ਸੀ anti-immigration value, or ਕਹਿੰਦੇ ਸੀ ਕਿ ਸਿੱਖ ਨਿਕਾਲ ਚਾਹੀਦੇ ਆ ਸਾਡੀ ਤੋਂ, and all this stuff। ਮੈਨੂੰ ਲੱਗਦਾ ਹੈ ਕਿ ਉਹ ਵੀ ਚਾਹੁੰਦੇ ਨਹੀਂ ਕਿ ਕਮਿਊਨਿਟੀ ਦੇ ਵਿੱਚ or ਸਾਡੀ ਵਿੱਚ ਸਿੱਖ ਕਮਿਊਨਿਟੀ more ਨੂੰ ਵੀ ਪ੍ਰੋਸਪਰ ਕਰੇ, ਵੀ ਉਹ ਅੱਗੇ ਵਧੇ। ਸੋ ਲਾਈਕ ਬੇਸਿਕਲੀ ਰੇਸਿਸਟ ਅੰਡਰਲਾਈਨਿੰਗ ਦੋਨਾਂ ਹੀ ਪਾਸਿਓਂ ਜਿਹੜੀ ਆ ਉਹ ਆ ਕੇ ਫਿਰ ਜੁਆਇਨ ਕਰ ਜਾਂਦੀ ਆ, ਹੱਥ ਜੁਆਇਨ ਕਰ ਜਾਂਦੀ। ਪਰ ਲਾਈਕ ਆਈ ਥਿੰਕ ਹਿੰਦੂ ਨੈਸ਼ਨਲਿਸਟ ਫਿਰ ਇਹ ਨਹੀਂ ਸਮਝਦੇ ਵੀ ਚਲੋ ਅੱਜ ਉਹ ਐਂਟੀ ਸਿੱਖ ਆ, ਕੱਲ ਨੂੰ ਉਹਨਾਂ ਨੇ ਐਂਟੀ ਹਿੰਦੂ ਵੀ ਹੋ ਜਾਣਾ, ਬਿਕੋਜ਼ ਦਿਸ ਵਾਸ ਇਮੀਗ੍ਰੈਂਟ ਐਜ਼ ਵੈਲ। ਤੇ ਹੁਣ ਰੀਸੈਂਟਲੀ ਇੱਕ ਮੌਸਕ ਦੇ ਉੱਤੇ ਇੱਕ ਭਾਰਤੀ ਮੂਲ ਦੇ ਬੰਦੇ ਨੇ ਜਿਹਦਾ ਕੁਰਾਨ ਪੜ੍ਹੀ, ਉਹ ਸਾਰਾ ਕੁਛ ਬੋਲੇ। ਡਿਡ ਆਲ ਥੀਸ ਹੈਂਡਲਸ ਸੇ ਸਮਥਿੰਗ ਅਬਾਊਟ ਇਟ? ਉਹਨਾਂ ਨੇ ਕੁਛ ਬੋਲਿਆ, ਉਹਨਾਂ ਨੇ ਕੁਛ ਕਿਹਾ ਵੀ ਇਹ ਕਿਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਖਿਲਾਫ ਕਿੱਦਾਂ ਇਹਨਾਂ ਨੇ ਅੱਗ ਉਗਲੀ ਹੈ ਜਾਂ ਕਿੱਦਾਂ ਕੀਤਾ ਹੈ? ਮੈਂ ਦੇਖਿਆ ਨਹੀਂ ਕਰਕੇ ਇਹ ਵੀ ਜਦੋਂ ਕਿਸੇ ਨੇ ਕੁਛ ਕੀਤਾ ਅਸੀਂ ਕਮਿਊਨਿਟੀ ਨੂੰ ਨਹੀਂ ਟਾਰਨਿਸ਼ ਕਰਦੇ ਹਨਾ ਸੋ ਅਸੀਂ ਇਹ ਬੰਦੇ ਨੇ ਕੀਤਾ, ਹੁਣ ਸਾਰੀ ਕਮਿਊਨਿਟੀ ਦੇ ਪਿੱਛੇ ਅਸੀਂ ਨਹੀਂ ਪੈਣਾ, ਪਰ ਜਦੋਂ ਸਾਡੀ ਵਾਰੀ ਆ ਫਿਰ ਪੈ ਜਾਂਦੇ। ਸੋ ਇਹ ਵੀ ਜਿਹੜੇ ਕੈਨੇਡੀਅਨ ਨੈਸ਼ਨਲਿਸਟ ਸੀਗੇ, ਮੈਂ ਦੇਖੋ ਵੀ ਉਹਨਾਂ ਦੇ ਪਿੱਛੇ ਪੈ ਗਏ ਕਰਕੇ ਇਹ ਜਿਹੜੀ ਸਿਚੁਏਸ਼ਨ ਸੀ ਉਹ ਦੋ ਮਾਈਨੋਰਿਟੀਜ਼ ਦੀ ਪ੍ਰੋਬਲਮ ਸੀਗੀ ਹਨਾ। ਸੋ ਇਟਸ ਅ Hindus doing this to Muslims। and ਜਿਹੜੀ ਹੋਈ ਸੀ Starbucks ਦੇ ਮੋਰੇ, ਉਹ ਕੈਨੇਡੀਅਨ ਬੰਦਾ ਸੀ, ਹਾਲ ਸ਼ਿਮਿਟ ਸੀ। ਸੋ ਲੱਗਦਾ ਕਿ ਸਾਡੀ ਲਾਈਕ ਮਾਈਨੋਰਿਟੀਜ਼ ਦੇ ਵਿੱਚ ਲੜਾਈ ਹੁੰਦੀ ਆ, ਕੋਈ ਫਰਕ ਨਹੀਂ ਪੈਂਦਾ ਕੈਨੇਡੀਅਨ ਨੂੰ। ਜਦੋਂ ਉਹਨਾਂ ਦੇ ਕੋਲ ਸੀ ਆ ਫਿਰ ਉਹ ਪਿੱਛੇ ਪੈ ਜਾਂਦੇ ਕਿ ਇਹ ਗਲਤ ਆ, we shouldn't do this or we should get rid of immigrants। ਸੋ ਮੈਨੂੰ ਲੱਗਦਾ ਇਹਦੇ ਕਾਰਨ ਕੋਈ ਜਵਾਬ ਨਹੀਂ ਦਿੱਤੀ ਇਹਦੇ। ਸਾਡੀ ਕਮਿਊਨਿਟੀ ਦੇ ਵੀ ਚਾਹੀਦਾ ਹੈ ਕਿ ਅਸੀਂ ਪੂਰੀ ਕਮਿਊਨਿਟੀ ਦੇ ਪਿੱਛੇ ਹੁਣ ਨਹੀਂ ਪੈਣਾ, right? We're not going to say Hindus are bad. That's not what we're doing। ਇਹ ਵਾਰੀ ਫਿਰ ਉਹਨਾਂ ਨੇ ਸਾਰਿਆਂ ਨੂੰ ਸੋਚਦਾ ਹੈ ਕਿ if you're saying that about them, ਫਿਰ our whole community is not bad here। So then it's basically justifies ਵੀ ਉਹ ਵੀ ਇਦਾਂ ਕਹਿ ਸਕਦੇ ਆ। ਸੋ ਸਟੀਰੀਓਟਾਈਪ ਜਾਂ ਇਹਨਾਂ ਚੀਜ਼ਾਂ ਜਿਹੜੀਆਂ ਕਰਨੀਆਂ, ਜਰਨਲਾਈਜ਼ ਕਰਨਾ, ਇਟਸ ਆਲਵੇਜ਼ ਬੈਡ। ਸਰਕਮਸਟਾਂਸ, ਇਵੈਂਟ ਬਾਈ ਇਵੈਂਟ ਜਿਹੜੀ ਵੀ ਚੀਜ਼ ਹੁੰਦੀ ਹੈ ਉਹਦੇ ਅਕੋਰਡਿੰਗਲੀ ਹੀ ਜਿਹੜੀ ਹੋਣਾ ਚਾਹੀਦਾ। ਰਮਨੀਕ, ਮੈਂ ਇੱਥੇ ਪੁੱਛਣਾ ਚਾਹੁੰਦਾ ਵੀ ਹੁਣ ਜਿਸ ਤਰੀਕੇ ਦੀ ਹੇਟ ਪ੍ਰੋਪਾਗੈਂਡਾ ਚੱਲਦਾ ਆ ਸਿੱਖਾਂ ਦੇ ਖਿਲਾਫ, who do you think get affected more? ਜਿਹੜੇ ਆਪਾਂ ਰਹਿ ਰਹੇ, ਆਪਾਂ ਤਾਂ ਦੇਖ ਪੜ੍ਹ ਰਹੇ ਹਾਂ ਸਾਰਾ ਕੁਛ ਇਸ ਦੇ ਵਿੱਚ ਆ, ਕੀ ਨਿਆਣਿਆਂ ਦੇ ਉੱਤੇ how do children feel? Because
ਫਿਰ ਕੁਝ ਫਾਰ ਰਾਈਟ ਵਾਲੇ ਜਾਂ ਇੰਡੀਅਨ ਨੈਸ਼ਨਲ ਸਾਰੇ ਜਦੋਂ ਮਿਲ ਕੇ ਕਰਦੇ ਆ ਕਿ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ ਇਹ ਸਾਰੀਆਂ ਚੀਜ਼ਾਂ ਦਾ? ਹਾਂਜੀ, ਸੋ ਜਿਹੜੀ ਜਰਨਲਿਸਟ ਨਾਮ ਆਖਦੀ ਸੀ, ਉਹ ਕਹਿੰਦੀ ਸੀ ਕਿ ਉਹਦਾ ਉਹ ਮੁੰਡਾ ਹਾਈ ਸਕੂਲ ਦੇ ਵਿੱਚ ਸੀ। ਉਹ ਕਹਿੰਦੀ ਉਹਨੇ ਮੈਨੂੰ ਆ ਕੇ ਪੁੱਛਿਆ ਕਿ ਮੈਂ ਇਹ ਸੋਸ਼ਲ ਮੀਡੀਆ ਤੇ ਪੜ੍ਹਿਆ ਕਿ ਇੱਕ ਖਾਲਿਸਤਾਨੀ ਸਿੱਖ ਟੈਰਰਿਸਟ ਨੇ ਇਹ ਕੀ ਕੀਤਾ ਔਰ ਉਹ ਕੀਤਾ। ਕਹਿੰਦਾ ਮੰਮੀ ਕੀ ਹੁੰਦਾ ਆ, ਮੈਨੂੰ ਸਮਝਦੀ। ਤੇ ਫਿਰ ਉਹਨੇ ਮੈਨੂੰ ਦੱਸਿਆ ਕਿ ਜਿਹੜੀ ਇਸ਼ੂ ਆ ਹੁਣ ਨਿਆਣੇ ਪਹੁੰਚ ਗਈ ਕਿ ਹੁਣ ਸਾਡੇ ਨਿਆਣੇ ਜਿਹੜੇ ਵੀ ਬੋਰਨ ਸੀਗੇ ਉਹਨਾਂ ਨੂੰ ਹੁਣ ਪੁੱਛਣਾ ਪੈਣਾ ਹੈ ਕਿ ਸਾਡੀ ਕਮਿਊਨਿਟੀ ਦੀ ਜਿਹੜੀ ਇਹ ਇਮੇਜ ਬਣ ਗਈ ਕਿ ਕਾਹਤੇ ਸਾਨੂੰ ਕ੍ਰਿਟਿਸਾਈਜ਼ ਕਰਦੇ, ਇਸ ਸਿੱਖ ਦੇ ਬਾਰੇ ਕਾਹਤੇ ਏਦਾਂ ਕਹਿੰਦੇ ਆ। ਸੋ ਮੈਨੂੰ ਲੱਗਦਾ ਨਿਆਣਿਆਂ ਨੂੰ ਇੰਪਾਦੀ ਹੁੰਦੀ ਆ ਕਰਕੇ ਜਿਹੜੇ ਵੀ ਇੱਥੇ ਬੋਰਨ ਸ਼ਾਇਦ ਉਹਨਾਂ ਦੇ ਕੋਲ ਅਵੇਅਰਨੈਸ ਹੈ of the past or Indian government ਦੀ tactics ਦੇ ਬਾਰੇ। ਸੋ ਸਾਨੂੰ ਐਜੂਕੇਟ ਕਰਨਾ ਚਾਹੀਦਾ ਹੈ ਸਾਡੇ ਬੱਚਿਆਂ ਨੂੰ to tell them this is the history ਕਿ ਇਹ ਸਾਡੀ ਕਮਿਊਨਿਟੀ ਨਾਲ ਕੀ ਹੋਇਆ ਸੀ with the Indian government because ਫਿਰ ਉਹਨਾਂ ਨੂੰ ਹੀ question ਹੋਣੇ ਆ from their friends, from teachers even, ਉਹਨਾਂ ਨੇ answer ਕਰਨਾ ਪੈਣਾ ਹੈ for all of this। ਮੈਨੂੰ ਲੱਗਦਾ ਨਿਆਣਿਆਂ ਨੂੰ ਹੀ impact ਹੁੰਦੀ ਆ ਕਰਕੇ ਉਹਨਾਂ answer ਕਰਨਾ ਚਾਹੀਦਾ ਇਹਦੇ ਬਾਰੇ। ਨਹੀਂ ਬਿਲਕੁਲ। ਸੋ ਡੈਫੀਨੇਟਲੀ ਆਪਾਂ ਹਿਸਟਰੀ ਦੱਸੀਏ, ਆਪਾਂ ਆਪਣੇ ਬਾਰੇ ਦੱਸੀਏ, then they know they are better with so much disinformation and misinformation everywhere। Rumneek ਵੀ ਇੱਕ ਆਮ ਜਿਹੜਾ ਦੇਖਣ ਵਾਲਾ ਸੋਸ਼ਲ ਮੀਡੀਆ ਦੇ ਉੱਤੇ ਵਿਚਰ ਰਿਹਾ ਜਿਹਦੀ ਉਹ ਨਜ਼ਰ ਨਹੀਂ ਆ, how they can see what's right, what's wrong, misinformation ਨੂੰ right information ਦੇ ਨਾਲੋਂ how they can differentiate ਕੀ ਜਿਹੜੇ ਉਹਨਾਂ ਦੇ ਲਈ ਟਿਪਸ ਆ ਜਾਂ ਉਹ ਕਿੱਦਾਂ ਪਤਾ ਕਰ ਸਕਦੇ ਆ, ਬਿਕੋਜ਼ ਲੋਕ ਇਮੋਸ਼ਨਲ ਹੋ ਜਾਂਦੇ ਆ ਜਦੋਂ ਕੋਈ ਵੀ ਚੀਜ਼ ਇਦਾਂ ਦੀ ਪੜ੍ਹਦੇ ਆ। like ਮੈਮ ਸਾਰੇ ਦੋ ਵਾਰੀ ਸੋਚਣ ਨੂੰ ਕੁਝ ਦੇਖ ਕਰਕੇ ਜੇ ਕੋਈ official ਨਹੀਂ ਸ਼ਾਇਦ government ਨੇ ਬਾਹਰ ਕੀਤੀ, ਤੁਹਾਨੂੰ ਸੋਚਣਾ ਪੈਣਾ ਕਿ is this real or is this fake। so ਜੇ ਇਸ ਸਟੋਰੀ ਦੇ ਬਾਰੇ ਗੱਲ ਕਰਦੇ ਆ, ਵੈਂਕੂਵਰ ਪੁਲਿਸ ਨੇ ਹਾਲੇ ਤੱਕ ਕੁਛ ਨਹੀਂ ਮੋਟਿਵ ਕੀ ਸੀ, ਮਰਡਰ ਵੈਪਨ ਕੀ ਸੀ। ਜੇ ਕੋਈ ਕਹਿੰਦਾ ਕਿ anonymous ਕਹਿੰਦਾ ਕਿ ਮੈਨੂੰ ਪਤਾ ਇਹ ਹੋਇਆ, ਫਿਰ ਤੁਹਾਨੂੰ ਸੋਚਣਾ ਪੈਣਾ ਕਿ ਅਕਾਊਂਟ ਦੀ ਲੋਕੇਸ਼ਨ ਕਿੱਥੇ ਆ, ਕਿੰਨੇ ਫੋਲੋ ਹੈਗੇ ਆ, ਸੋਰਸ ਕਿਹੜਾ ਆ, ਉਹਨਾਂ ਦਾ ਪ੍ਰੂਫ ਕੀ ਹੈ, right they don't proof। and so ਅਫਸੋਸ ਤੋਂ information ਲੈਣਾ ਚਾਹੀਦਾ। and Indian media ਦੇ ਵੀ information ਮੈਂ ਕਿਹਾ critical I think you should look at it because evidence there was evidence in any of the articles ਉਹਨਾਂ ਨੇ ਛੱਡ ਕੇ from anonymous accounts ਉਹ ਕਹਿੰਦੇ ਕਿ this is what's the truth on Twitter we're saying Indian media ਨੇ ਕਿਹਾ ਏਦਾਂ ਆ, ਕਿਸੇ ਕੋ proof ਹੈ ਨਹੀਂ ਸੀ। and it is hot but I think ਜੇ ਅਸੀਂ social channel ਤੋਂ news ਲੈਂਦੇ ਆ ਫਿਰ ਸਾਨੂੰ ਪਤਾ ਹੈ ਕਿ this is verified, this is the truth and honestly just look at ice and what is the motive of the person posting it। so example ਜੇ ਇਹਦੇ ਬਾਰੇ ਕਿ ਜਿਹੜੇ accounts ਪਹਿਲਾਂ post ਕਰਦੇ ਸੀ ਹੁਣ sudden ਇਸ suspect ਬਾਰੇ post ਕਰ in ਸਿੱਖ ਲੋਕਾਂ ਦੇ ਗਲਤ ਹੈ, ਤੇ ਸਾਨੂੰ ਪਤਾ ਹੈ ਕਿ intention ਕਿਹਨੇ ਦੀ motive ਕੀ ਆ। ਏਦਾਂ ਤੁਹਾਨੂੰ ਅਸੈਸ ਕਰਨਾ ਚਾਹੀਦਾ ਆ ਕਿ ਕਿਹੜਾ ਅਕਾਊਂਟ ਕਾਹਤੇ ਕਹਿੰਦੇ ਆ ਪਹਿਲਾਂ ਸੀ ਇਹ ਤੋਂ ਪਹਿਲਾਂ। it's hard, it's definitely hard but I think ਸੱਚੀ ਸੋਚਣਾ ਪੈਣਾ ਕਿ source ਕੀ evidence ਕੀ ਆ। ਬਿਲਕੁਲ। ਸੋ ਸੋਰਸ ਐਵੀਡੈਂਸ ਇਹ ਸਾਰੀਆਂ ਚੀਜ਼ਾਂ ਆਮ ਬੰਦਿਆਂ ਦੇ ਲਈ ਥੋੜਾ ਔਖਾ ਹੁੰਦਾ, ਬਟ ਜਿਹੜੇ ਜਰਨਲਿਜ਼ਮ ਦੇ ਵਿੱਚ ਉਹਨਾਂ ਨੂੰ they need to stick to their ethics। ਉਹ ਪ੍ਰੋਪੇਗੈਂਡਾ ਦਾ ਆਪ ਵੀ ਜਿਹੜਾ ਉਹ ਸ਼ਿਕਾਰ ਜਿਹੜਾ ਉਹ ਨਾ ਹੋਣ, ਕਿਉਂਕਿ ਆਪਾਂ ਇਹੀ ਚੀਜ਼ ਦੇਖਿਆ ਵੀ ਜਿਹੜੇ ਇੰਡੀਅਨ ਨੈਸ਼ਨਲਿਸਟ ਸੋ ਕਾਲਡ ਜਰਨਲਿਸਟ ਸੀਗੇ ਉਹਨਾਂ ਨੇ ਉਹ ਪ੍ਰੋਪੇਗੈਂਡਾ ਹੀ ਜਿਹੜਾ ਉਹ ਫੈਲਾਇਆ। ਹਾਊ ਡੂ ਯੂ ਡਿਫਰੈਂਸ਼ੀਏਟ ਜਦੋਂ ਤੁਸੀਂ ਵੀ ਚੈੱਕ ਕਰਦੇ, ਜਦੋਂ ਹੁਣ ਤੁਸੀਂ ਵੀ ਰਿਸਰਚ ਕੀਤੀ ਆ, how do you think this machinery of misinformation, disinformation works? I think in India, a lot of these accounts, because they're owned, it's government owned media,
they will say what the government wants, right? So first of all, who owns the media? If this media is owned by the government, what are they going to say? ਜਦੋਂ ਮੈਂ research ਸੀ ਜਿਹੜੇ ਵੀ account ਨੇ ਇਹ story ਨੇ ਉਹਨਾਂ ਨੇ ਥੋੜੀ ਜਿਹੀ ਵੱਡੀ ਵਧਾਤੀ ਫਿਰ ਪਤਾ ਲੱਗਾ ਕਿ ਇਹ accounts ਇਹਨਾਂ ਕੋਲ journalistic integrity ਹੈ ਨਹੀਂ ਇਹ research ਨਹੀਂ ਕਰ ਇਹ ਸਵਾਲ ਨਹੀਂ ਪੁੱਛੇ publish la. And so sanu ਇਹ ਦੇਖਣਾ ਹੈ ਕਿ who owns the media ਉਹਨਾਂ ਨੇ ਕੀ publish ਕੀਤਾ in the past, what kind of stories are publishing, have they published lies in the past, so yeah ਤਾਂ ਸਾਨੂੰ ਦੇਖਣਾ ਚਾਹੀਦਾ ਹੈ ਕਿ who is the media and what they publishing, why ਕੀ sources ਆ ਕੀ ਕਿੱਥੋਂ ਜਿਹੜਾ ਉਹ ਦੇਖ ਰਹੇ ਆ ਬਾਕੀ ਇਹ ਆ ਵੀ ਕਿਸੇ ਵੀ ਚੀਜ਼ ਨੂੰ ਫਾਰਵਰਡ ਜਾਂ ਉਹ ਚੀਜ਼ ਕਰਨ ਤੋਂ ਪਹਿਲਾਂ ਚਲੋ ਆਪਾਂ ਤਾਂ ਇੱਕ ਇਸ ਟਾਈਮ ਵਿਕਟਮ ਆ ਬਟ ਕਈ ਵਾਰੀ unknowingly you can become peddlers of misinformation ਤੁਸੀਂ ਆਪ ਵੀ ਜਿਹੜਾ ਉਹ ਧਿਆਨ ਰੱਖਣਾ ਵੀ ਤੁਸੀਂ ਵੀ ਗਲਤ ਇਨਫੋਰਮੇਸ਼ਨ ਜਿਹੜੀ ਉਹ ਨਾ ਫੈਲਾਓ ਬਿਕੋਜ਼ there are people ਜਿਨ੍ਹਾਂ ਨੇ ਤੁਹਾਡੇ ਤੋਂ ਜੋ ਸੁਣਿਆ ਪੜ੍ਹਿਆ ਦੇਖਿਆ ਉਹਨੂੰ ਸੱਚ ਜਿਹੜਾ ਉਹ ਮੰਨਣਾ ਸੋ ਇਹ ਧਿਆਨ ਦੇ ਨਾਲ ਜਿਹੜੀਆਂ ਚੀਜ਼ ਕਰਨ ਵਾਲੀਆਂ ਬਿਕੋਜ਼ ਰਾਈਟ ਨਾਓ ਇਨਫੋਰਮੇਸ਼ਨ ਫੋਰੈਸਟ ਫਾਇਰ ਤੋਂ ਵੀ ਤੇਜ਼ ਆ ਵਾਈਲਡ ਫਾਇਰ ਤੋਂ ਵੀ ਤੇਜ਼ੀ ਦੇ ਨਾਲ ਜਿਹੜੀ ਉਹ ਫੈਲਦੀ ਆ ਇੱਕ ਗਲਤ ਇਨਫੋਰਮੇਸ਼ਨ ਕਿਤੇ ਦੀ ਕਿਤੇ ਜਿਹੜੀ ਉਹ ਪਹੁੰਚ ਸਕਦੀ ਆ ਤੇ ਕਲੈਕਟਿਵਲੀ ਐਜ਼ ਸਿਕਸ ਜਿਹੜੀ ਇਹ ਐਂਟੀ ਸਿੱਖ ਵੇਵ ਚੱਲਦੀ ਆ ਜਾਂ ਐਂਟੀ ਸਿੱਖ ਹੇਟ ਹੈਗੀ ਆ ਉਸ ਮਿਸ ਇਨਫੋਰਮੇਸ਼ਨ ਦਾ ਆਪਾਂ ਨੂੰ ਸਾਰੇ ਇਕੱਠੇ ਹੋ ਕੇ ਸਾਹਮਣਾ ਕਰਨਾ ਪੈਣਾ we have to face it, we have to answer them ਉਹ ਸਾਰੀਆਂ ਚੀਜ਼ਾਂ ਆਪਾਂ ਨੂੰ ਕਰਨੀਆਂ ਪੈਣੀਆਂ ਆ ਸੋ ਜਰਨਲਿਸਟ ਲਾਈਕ ਰਮਨੀਕ ਜੋਹਲ ਅੰਗਦ ਸਿੰਘ ਬਾਕੀ ਅਸੀਂ ਆਪਣੇ ਵੱਲੋਂ ਜੋ ਕੁਛ ਕਰ ਸਕਦੇ ਹਾਂ ਉਹ ਆਪਾਂ ਕਰ ਰਹੇ ਹਾਂ ਤਾਂ ਜੋ ਤੁਹਾਡੇ ਤੱਕ ਅਸੀਂ correct truthful information ਜਿਹੜੀ ਆ ਉਹ ਪਹੁੰਚਾਈਏ ਸੋ ਰਮਨੀਕ I know you are a busy woman ਤੁਹਾਡੇ ਜਿਹੜੇ ਉਹ ਕੰਮ ਨੇ ਤੁਸੀਂ ਹੋਰ ਵੀ ਸਟੋਰੀ ਤੇ ਵਰਕਆਊਟ ਕਰ ਰਹੇ ਹੋਵੋਗੇ I'm pretty sure ਤੇ ਤੁਸੀਂ ਜਾਂਦੇ like in the end what do you want to say to our listeners and viewers? Firstly, thank you for dealing with Punjabi. Also sorry, but I think ਸਾਡੀ community ਨੂੰ ਕਰਨਾ ਚਾਹੀਦਾ ਹੈ and I think ਸਾਨੂੰ ਸੋਚਣਾ ਚਾਹੀਦਾ ਕਿ ਅਸੀਂ ਕਿੱਦਾਂ ਸਾਡੀ community ਨੂੰ protect ਕਰ ਸਕਦੇ ਇਨਫੋਰਮੇਸ਼ਨ ਤੋਂ ਸੋ ਅਸੀਂ ਹੁਣ ਆਪ ਡਿਵਾਈਡ ਨਹੀਂ ਹੋ ਸਕਦੇ ਸਾਨੂੰ ਖੜਨਾ ਚਾਹੀਦਾ ਹੈ ਗੱਲ ਕਰਨੀ ਚਾਹੀਦੀ ਹੈ to figure out how we can defend our community and all of this misinformation so yeah that's what I would like to end on. Thank you ਰਮਨੀਕ ਬੜੀ ਮਿਹਰਬਾਨੀ ਧੰਨਵਾਦ ਸਤਿ ਸ਼੍ਰੀ ਅਕਾਲ ਸੋ ਤੇ ਇੱਥੇ ਹੀ ਸਾਡੀ ਅੱਜ ਦੀ ਗੱਲਬਾਤ ਉਹ ਸਮਾਪਤ ਹੁੰਦੀ ਆ ਰਮਨੀਕ ਜੋਹਲ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ ਬ੍ਰਿਟਿਸ਼ ਕੋਲੰਬੀਆ ਤੋਂ ਪ੍ਰੈਸ ਪ੍ਰੋਗਰੈਸ ਦੇ ਨਾਲ ਜਰਨਲਿਸਟ ਆ ਜਿਨ੍ਹਾਂ ਨੇ ਰੀਸੈਂਟਲੀ ਜਿਹੜੀ ਸਿੱਖਾਂ ਦੇ ਖਿਲਾਫ ਹੇਟਫੁਲ ਮਿਸਇਨਫੋਰਮੇਸ਼ਨ ਫੈਲਾਈ ਜਾ ਰਹੀ ਆ ਉਸ ਦੇ ਸੰਬੰਧ ਦੇ ਵਿੱਚ ਇੱਕ ਆਰਟੀਕਲ ਲਿਖਿਆ ਆਲਦੋ ਉਹਨਾਂ ਨੂੰ ਵੀ ਹੇਟ ਦਾ ਉਸਦੇ ਕਰਕੇ ਸਾਹਮਣਾ ਕਰਨਾ ਪਿਆ ਪਰ ਉਹਨਾਂ ਨੇ ਸਾਰਾ ਕੁਛ ਜਿਹੜਾ ਆਪਾਂ ਨੂੰ ਦੱਸਿਆ ਸਾਰੀਆਂ ਚੀਜ਼ਾਂ ਦੱਸੀਆਂ ਹੋਪਫੁਲੀ ਵੀ ਲਰਨ ਸਮਥਿੰਗ ਫਰੋਮ ਇਟ ਤੇ ਆਪਾਂ ਇਕੱਠੇ ਹੋ ਕੇ ਅੱਗੇ ਚੱਲੀਏ ਬੜੀ ਮਿਹਰਬਾਨੀ